इश्क दी बाजी जितन नालों हर जाइए तो चंगा है। इश्क दी बाजी जितन नालों हर जाइए तो चंगा है। विच मैदानों भजन नालों मर जाइए तो चंगा है। चढ़ी हनेरी राबी जाने केड़ा रंग दिखावेगी। इहदे चढ़न तो पहला पहला घर जाइए तो चंगा है। खौरे कल नूं मिले ना मौका मुड़के कट्ठे होवन दा। कल दीआं गल्लां नूं वी अज ही कर जाइए तो चंगा है। क्यों वेले दी उंगल फड़ के बाल कहाइए। लोकां तों नकलां नालों कोरा परचा धर जाइए तो चंगा है। नकलां नालों कोरा परचा धर जाइए तो चंगा है। बाबा नजमी साहब दीआं लाइनां ने जी बहुत ही खूबसूरत। इन्हां दे नाल मैं हाजर हां जगतार सिंह जग्गी। सब तो पहला जस पंजाबी देखने वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सत श्री अकाल नमस्कार अदाब सलाम हैलो है ते नाल दी नाल बहुत बहुत निघा स्वागत अज दे इस लाइव शो दे विच। शुक्रवार दे लाइव शो की गल करिए पुरानियां गल्लां कुछ करी दियां। वैसे तो हमेशा ही पुरानियां गल्लां हुंदियां, हमेशा ही पंजाब दीआं गल्लां हुंदियां, हमेशा ही पंजाब दीआं यादां ताज़ा करी दियां, हमेशा ही असीं अपने परिवारां दीआं गल्लां करी दियां, हमेशा ही पंजाबियां दीआं गल्लां करी दियां। अज वी उही करांगे ते नाल नाल अगर गल करिए ते अपडेट दी काफ़ी ठीक माहौल हुण लग रिहा पंजाब दे विच्चों भारत दे विच्चों। पहलां नाल करोना दा जिवें कहिंदे सी वी 18 जून तक खत्म हो जाएगा, तो इस हिसाब नाल लगदा है वी खत्म हो जाएगा। बड़ी चंगी गल है अगर इसे तरह करोना के मरीजों की स्पीड जी घटती गई तो बहुत चंगी गल है। अमेरिका की गल करिए अमेरिका के तकरीबन काफ़ी लोगों ने कोविड यदी वैक्सीन लवा ली है तो माहौल बहुत वधिया हो गया। तो अज भी असी यूबा सिटी जाके आए हैं तो यूबा सिटी के बहुत सारे लोगों मिले गिले उ बड़ा वधिया माहौल कम्मा कार का काफ़ी चंगा रुझान नज़र आ रहा। अगली गल कर लीए तो भारत के भी कहें 20 करोड़ वैक्सीन लग गई है। तो अमेरिका तो बाद पहला देश हैगा कि 20 करोड़ बंदे नूं वैक्सीन लग गई है। बड़ी चंगी गल है। पर जे असीं अमेरिका दे हिसाब नाल आबादी दे हिसाब नाल देखिए तो फिर 20 करोड़ तो हजे कहिंदे वी शेर दे विच्चों पूणी भी नहीं कत्ती आपां। अजे तो बहुत जाने कि पए ने पूणियां कत्तण वालियां ते गलोटे वटण वाले। सो उम्मीद है भी आने वाले दिनों पूरियां पूणियां जिहड़ियां ने कोविड वैक्सीन दीआं कट लईआं जाणगीआं। तो चलो जी अज दे प्रोग्राम की जे गल करिए प्रोग्राम दे विच फेसबुक डाकिए की जगह थोड़ा जिहा वक्रा रंग मैं लैके आया। वक्रा रंग कहण तो भाव यह है कि असी बड़े लंबे समय तो तकरीबन हर समय तो गल करते आ रहे हैं। बेशक असी 92 दे विच कैस्ट आई सी साड़ी पहली उदों की गल कर लीए, बाद दे विच टैलीविजन की गल कर लीए तो हमेशा ही ये गल करी दी है कि भाई समा बदल गया, समा बदल गया। तो असी बाली पुराने ना जाइए, चलो 92 दे वाला समा तो हुण है नहीं, उदों तो बहुत ही समा होर सीगा, डिजिटल भी बाद दे विच आया सारा कुछ। तो 95 तो सानू किसी ने फोटुआं दे कार्टून भेजे आ, कार्टून भेजे जी साडे दर्शकों नूं दिखाओ भी 1995 तो लैके 2020 तक ला लो जां 2021 तक ला लो भी 25-26 साल दे विच की फर्क पिया कादे कादे विच। तो बहुत ध्यान देण वाली गल है। वाकई जिहड़े 95 तो बाद दे बॉर्न बच्चे ने वह जरूर देखणगे तो हैरान होणगे वाकया ही इदां हुंदी सी। समा तो वैसे भी कहिंदे इक्को जिहा नहीं रहिंदा, पर फिर भी असी आम गल करी दी सभ्याचार की गल करी दी है, आपसी रिश्तियां की गल करी दी है, पर नाल दी नाल सेहत की गल भी करी दी है। सेहत दे विच भी समा इक्को जिहा नहीं रहिंदा। कुछ फोटूआं तुहाड़े वास्ते लैके आया जी। उहदे च पहली फोटो दे विच इह है जी वी कहिंदे 1995 दी ते नाल कंपैरिजन कीता 2020 नूं। 1995 दे विच टीवी मोटा सारा हुंदा सी, देखिया होणा छोटे टेबल ते आउंदा ही नहीं हुंदा सीगा, वाहवा टेबल कंध तो अगे करके तो फिर टीवी रखना पैंदा सी पिछे, ओह तक जिहड़ी ढुड जी हुंदी टीवी दी ओह दूर तक जांदी हुंदी सी ते ओह टीवी देखदे हुंदे सीगे। ते 2020 दे विच बंदा मोटा हो गया ते टीवी जमा ही पतला हो गया, पतले पतले स्मार्ट टीवी तो इहो जिहे आ गए जिहड़े पता ही नहीं लगता भी कंध च लगे कि कंध दे विच ही तस्वीर आ रही है। ये भी एक सियाणे ये भी कहिंदे आ वी पहले समयां दे विच रिमोट हुंदा सी, रिमोट नहीं सी हुंदा, सॉरी रिमोट नहीं सी हुंदा, जदों असीं कोई चैनल बदलना जां कुछ करना हुंदा उठ के करदे सी, जदों घट्टो घट्ट उठ के करदे सी ते 5-7 कदम जिहड़े 10 कदम चल के फिर ही करदे सी। हुण हर चीज़ का रिमोट आ गया, रिमोट की भी गल छड्डो,
रिमोट नूं नहीं हत्थ लाउणा पैंदा, हुण तां कहना ही पैंदा है। हुण पता नहीं किहड़े किहड़े ओह पुरजे जे आ गए ने, उहनूं कहना ही पैंदा ऑफ, लाइट ऑफ कर दे, ते ओह लाइट आपे ऑफ हो जांदी है। उहनूं बोल कढ़णा पैंदा पखा ऑफ कर दे, पखा ऑफ हो जांदा। ये पता नहीं इहो जिहियां किहड़ियां किहड़ियां चीज़ां आ गईआं, कुछ करन दी लोड़ ही नहीं, बंदे नूं हत्थ पैर हिलाउण दी लोड़ ही नहीं। ते हुण समां मेरे ख्याल इह वी ਨੇੜੇ ਹੀ ਆਵੇ ਜਦੋਂ ਹੱਥ ਪੈਰ ਰੋਟੀ ਖਾਣ ਵਾਸਤੇ ਹਿਲਾਉਣ ਦੀ ਲੋੜ ਹੀ ਨਹੀਂ ਹੈਗੀ। ਤੁਸੀਂ ਕਹੋ ਵੀ ਰੋਟੀ ਬੁਰਕੀ ਮੂੰਹ 'ਚ ਪਾ ਦੇ ਅਤੇ ਮੈਂ ਚਾਰ ਰੋਟੀਆਂ ਮੈਨੂੰ ਖਵਾ ਦੇ, ਬਾਕੀ ਨਾ ਖਵਾਈ ਤਾਂ ਹੋਣ ਵਾਲਾ ਸਮਾਂ ਮਿਲ ਲੱਗਦਾ ਆ ਜਾਏਗਾ। ਜਿਸ ਹਿਸਾਬ ਨਾਲ ਸਿੱਧੀਆਂ ਸਪੀਡ ਦੇ ਨਾਲ ਸਮਾਂ ਚੱਲ ਰਿਹਾ, ਕਦੇ ਸੋਚਿਆ ਵੀ ਨਹੀਂ ਸੀ ਕਿ ਡਰਾਈਵਰ ਤੋਂ ਬਿਨਾਂ ਕਾਰ ਵੀ ਕਦੇ ਚੱਲੇਗੀ। ਇਹ ਕਦੇ ਸੋਚਣ ਦੀ ਕਦੇ ਵੀ ਨਹੀਂ ਸੀ ਨੇੜੇ ਤੇੜੇ ਵੀ, ਅਤੇ ਅੱਜ ਕੱਲ੍ਹ ਚੱਲ ਰਹੀਆਂ ਨੇ ਜੀ ਡਰਾਈਵਰ ਤੋਂ ਬਿਨਾਂ ਕਾਰਾਂ। ਚਲੋ ਅਗਲੀ ਫੋਟੋ ਜਿਹੜੀ ਹੈ ਜੀ, 1995 ਤੱਕ ਲੋਕ ਬਾਹਰ ਖੇਡਦੇ ਬੱਚੇ ਨੂੰ ਘਰ ਦੇ ਵਿੱਚ ਜ਼ਬਰਦਸਤੀ ਲਿਜਾਂਦੇ ਸੀ। ਹੁਣ ਸਾਰਾ ਦਿਨ ਖੇਡੀ ਜਾਣਾ, ਘਰ ਵੀ ਆ ਜਾ, ਕਦੇ ਘਰ ਵੀ ਪੈਰ ਧਰ ਲਿਆ ਕਰੋ। ਸਾਰਾ ਦਿਨ ਜਦੋਂ ਦੇਖੋ ਬਾਹਰ ਖੇਡੀ ਜਾਂਦੇ ਹੋ, ਅਤੇ ਅੱਜ ਕੱਲ੍ਹ ਉਲਟ ਹੋਇਆ ਪਿਆ ਕਿ ਅੱਜ ਕੱਲ੍ਹ ਨਿਆਣੇ ਘਰਾਂ 'ਚੋਂ ਨਿਕਲਦੇ ਨਹੀਂ ਹੈਗੇ। ਮੈਂ ਦੇਖਿਆ ਇੱਥੇ ਬਹੁਤ ਸਾਰੇ ਸਾਡੇ ਵੀ ਜਾਣ ਪਛਾਣ ਵਾਲੇ ਤੜਕੇ 4-5 ਵਜੇ ਸੌਂਦੇ ਆ ਜਵਾਕ, ਅਤੇ ਮੁੜ ਕੇ 2-3 ਵਜੇ ਦੁਪਹਿਰੇ ਉੱਠਣਾ, ਅਤੇ ਉਦੋਂ ਬਾਅਦ ਫਿਰ ਰੋਟੀ ਰੋਟੀ ਖਾਣੀ, ਅਤੇ ਫਿਰ ਰਾਤ ਨੂੰ ਜਦੋਂ ਸਾਰੀ ਰਾਤ ਗੇਮਾਂ ਗੁੰਮਾਂ ਖੇਡਦੇ ਰਹਿਣੀ। ਅਤੇ ਪਹਿਲੇ ਸਮੇਂ 'ਚ ਕਹਿੰਦੇ ਸੀ ਵੀ ਕਾਕਾ ਘਰ ਵੀ ਆ ਜਾ ਕਰੋ, ਅਤੇ ਅੱਜ ਕੱਲ੍ਹ ਮਾਵਾਂ ਕਹਿੰਦੀਆਂ ਨੇ ਕਦੇ ਘਰੋਂ ਬਾਹਰ ਵੀ ਪੈਰ ਧਰ ਲਿਆ ਕਰੋ, ਕਦੇ ਬਾਹਰ ਦੀ ਹਵਾ ਵੀ ਦੇਖ ਲਓ ਕਿਹੋ ਜਿਹੀ ਹੁੰਦੀ ਆ, 24 ਘੰਟੇ ਅੰਦਰ ਕਮਰੇ 'ਚ ਹੀ ਤੜੇ ਰਹਿੰਦੇ ਹੋ। ਸੋ ਇਹ ਵੀ ਬੜਾ ਫਰਕ ਪੈ ਗਿਆ ਜਿਹੜਾ ਕਿ ਸਾਡੀ ਸਿਹਤ ਵਾਸਤੇ ਬੜਾ ਨੁਕਸਾਨਦਾਇਕ ਹੈਗੀ ਆ। ਅਗਲੀ ਫੋਟੋ ਦੇ ਵਿੱਚ 95 ਦੇ ਵਿੱਚ ਕਹਿੰਦੇ ਸੌਂਦੇ ਸੀ ਬੰਦਾ, ਕਿਤਾਬ ਪੜ੍ਹਦਾ ਪੜ੍ਹਦਾ, ਕੋਈ ਕਹਾਣੀ ਪੜ੍ਹਦਾ ਪੜ੍ਹਦਾ ਸੌਂਦਾ ਸੀਗਾ, ਅਤੇ ਅੱਜ ਕੱਲ੍ਹ ਸਾਰੇ ਸਰੀਰ 'ਤੇ ਜਿਹੜੇ ਟੈਟੂ ਬਣਵਾਏ ਆ, ਅਤੇ ਕੰਨਾਂ ਨੂੰ ਹੈੱਡਫੋਨ ਲਾਇਆ, ਅਤੇ ਬਹੁਤ ਸਾਰੇ ਨਿਆਣੇ ਇਹੋ ਜਿਹੇ ਹੈਗੇ ਜਿਨ੍ਹਾਂ ਨੂੰ ਹੈੱਡਫੋਨ ਲਾ ਕੇ ਮਿਊਜ਼ਿਕ ਸੁਣੇ ਤੋਂ ਬਿਨਾਂ ਨੀਂਦ ਹੀ ਨਹੀਂ ਆਉਂਦੀ। ਔਰ ਇਹ ਵੀ ਇੱਕ ਫੋਟੋ ਵੱਖਰੀ ਤਰ੍ਹਾਂ ਦੀ ਹੈਗੀ ਹੈ। ਹੁਣ ਆ ਗਈ ਅਗਲੀ ਫੋਟੋ ਜੀ, ਉਹਦੇ 'ਚ 1995 ਦੇ ਵਿੱਚ ਤਾਂ ਕਹਿੰਦੇ ਜੀ ਪਤੰਗ ਉਡਾਉਂਦੇ ਸੀ ਆਪਾਂ, ਪਤੰਗ ਲੈਣੀ 10 ਪੈਸੇ ਦੀ ਜਾਂ ਜਿੰਨੇ ਦੀ ਵੀ ਆਉਂਦੀ ਸੀ, 20-50 ਪੈਸੇ ਦੀ, ਉਹ ਲੈ ਕੇ ਉਡਾਉਂਦੇ ਸੀ ਅਤੇ ਭੱਜਦੇ ਸੀਗੇ, ਪਤੰਗ ਨੂੰ ਲੈ ਕੇ ਭੱਜਦੇ ਸੀਗੇ, ਦੂਰ ਦੂਰ ਤੱਕ ਜਾਂਦੇ ਸੀ, ਵਾਹਵਾ ਐਕਸਰਸਾਈਜ਼ ਹੋ ਜਾਂਦੀ ਸੀ। ਕਈ ਵਾਰ ਤਾਂ ਬਾਹਲੇ ਸ਼ਰਾਰਤੀ ਬੱਚੇ ਤਾਂ ਕੋਠੇ ਬੜੇ ਟੱਪ ਜਾਂਦੇ, ਕਦੇ ਉਹ ਇਸ ਕੋਠੇ ਤੋਂ ਉਸ ਕੋਠੇ, ਉਸ ਕੋਠੇ ਤੋਂ ਉਸ ਕੋਠੇ, ਬੜੀ ਦੂਰ ਤੱਕ ਚੱਲ ਜਾਂਦੇ ਸੀ। ਅਤੇ ਅੱਜ ਕੱਲ੍ਹ ਬੰਦਾ ਇੱਕ ਜਗ੍ਹਾ ਖੜ੍ਹਾ ਹੈ, ਅਤੇ ਡਰੋਨ ਜਿਹੜਾ ਪਤੰਗ ਦੀ ਜਗ੍ਹਾ ਉੱਡਦਾ, ਉਹਨੂੰ ਜਿੱਥੇ ਮਰਜ਼ੀ 4-5 ਮੀਲ ਤੱਕ ਲੈ ਜਾਓ, ਉੱਡਦਾ ਉੱਡਦਾ ਆਪਣਾ ਡਰੋਨ ਉੱਡਦਾ। ਇਹ ਵੀ ਇੱਕ ਫਰਕ ਜਿਹੜਾ ਵੱਖਰੀ ਤਰ੍ਹਾਂ ਦਾ ਦੱਸਿਆ ਸਾਡੇ ਦਰਸ਼ਕਾਂ ਨੇ। ਹੁਣ ਕਹਿੰਦੇ ਜੀ ਵੀ ਪਹਿਲਾਂ ਕੁੰਡੀ ਸੋਟੇ ਹੁੰਦੇ ਸੀਗੇ, ਅਤੇ ਉਦੋਂ ਸਿਹਤ ਫਿੱਟ ਹੁੰਦੀ ਸੀਗੀ, ਝਾੜੂ ਪੋਚੇ ਲੱਗਦੇ ਸੀ, ਅਤੇ ਅੱਜ ਕੱਲ੍ਹ ਮਿਕਸੀਆਂ ਆ ਗਈਆਂ, ਬਟਨ ਦਬਾਓ ਸਾਰਾ ਕੁਝ ਹੋ ਜਾਂਦਾ। ਅਤੇ ਇਹ ਵੀ ਇੱਕ ਫੋਟੋ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਗਲੀ ਫੋਟੋ ਇਹ ਹੈ ਕਿ ਸਮਾਂ ਜਿਵੇਂ ਬਦਲ ਗਿਆ, ਕੋਈ ਜੇ ਬੱਚਾ ਜਾਂ ਬੰਦਾ ਨਹਿਰ ਦੇ ਵਿੱਚ ਡੁੱਬਦਾ, ਕਿਤੇ ਕੋਈ ਪ੍ਰੋਬਲਮ, ਮੁੱਖ ਦੀ ਗੱਲ 'ਤੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ, ਤਾਂ ਸਾਰੇ ਜਾਣੇ ਉਹਦੀ ਮਦਦ ਵਾਸਤੇ ਭੱਜਦੇ। ਜੇ ਕੋਈ ਨਹਿਰ 'ਚ ਡੁੱਬਦਾ ਤਾਂ ਉਹਨੂੰ ਕੱਢਣ ਵਾਸਤੇ ਭੱਜਦੇ। ਫੋਟੋ ਇਹ ਸਿਖਾਉਂਦੀ, ਸਾਨੂੰ ਦੱਸਦੀ ਹੈ ਅੱਜ ਕੱਲ੍ਹ ਕਿਤੇ ਕਿਸੇ ਵਿੱਚ ਮੁਸੀਬਤ ਹੈ ਕਿਸੇ ਦੇ ਉੱਪਰ, ਅਤੇ ਜੇ ਕੋਈ ਨਹਿਰ ਦੇ ਵਿੱਚ ਡੁੱਬਦਾ ਵੀ ਹੈ ਤਾਂ ਉਹਨੂੰ ਕੱਢਣ ਦੀ ਬਜਾਏ ਸਾਰੇ ਉਹਦੀਆਂ ਵੀਡੀਓ ਬਣਾਉਂਦੇ ਨੇ, ਚੈਨਲਾਂ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ, ਆਪਕੋ ਕੈਸਾ ਮਹਿਸੂਸ ਹੋ ਰਿਹਾ ਡੁੱਬਦੇ ਹੋਏ, ਕੈਸਾ ਲੱਗ ਰਿਹਾ ਬੰਦਾ ਪੁੱਛੇ ਡੁੱਬਦੇ ਹੋਏ ਕੈਸਾ ਲੱਗਣਾ, ਤੂੰ ਡੁੱਬ ਕੇ ਦੇਖ ਲਾ ਭਰਾ। ਸੋ ਇਹ ਚੀਜ਼ਾਂ ਫਰਕ ਪੈ ਗਿਆ ਬਹੁਤ ਜ਼ਿਆਦਾ ਸਾਡੇ ਮੀਡੀਆ ਦਾ, ਸਾਡੇ ਲੋਕਾਂ ਦਾ ਵੀ। ਅਗਲੀ ਫੋਟੋ ਦੇ ਵਿੱਚ ਇਹ ਹੈ ਕਿ ਪਹਿਲਾਂ ਤੁਸੀਂ ਦੇਖਿਆ ਹੋਣਾ 95 ਤੋਂ ਪਹਿਲਾਂ ਮੈਂ ਵੀ ਪੈਂਟਾਂ ਇਹੋ ਜਿਹੀਆਂ ਸਵਾਈਆਂ ਸੀ, 1-2 ਬੈਲ ਬੋਟਮਾਂ ਜਿਹੀਆਂ ਹੁੰਦੀਆਂ ਸੀ, ਚੌੜੇ ਪਹੁੰਚੇ ਉਹਦੇ ਹੁੰਦੇ ਸੀ, ਖੁੱਲ੍ਹੇ ਖੁੱਲ੍ਹੇ ਬੂਟ ਸਾਰਾ ਵਿੱਚ ਲੁੱਕ ਜਾਂਦੇ, ਧੁੰਨੀ ਦੇ ਪੈਂਟ ਬੰਨਦੇ ਸੀ। ਅਤੇ ਹੁਣ ਸਮਾਂ ਪਿੱਛੇ ਜੇ ਇਹ ਵੀ ਰਿਹਾ ਕਿ ਪੈਂਟ ਤਕਰੀਬਨ ਗਿੱਟਿਆਂ 'ਤੇ ਹੀ ਹੁੰਦੀ ਆ, ਇਹ ਵੀ ਫੋਟੋ ਦੱਸਦੀ ਹੈ ਕਿ ਫੈਸ਼ਨ ਕਿਵੇਂ ਕਿਵੇਂ ਚੇਂਜ ਹੁੰਦੇ ਆ। ਆਹ ਜਿਹੜਾ ਮੇਰਾ ਅੱਜ ਦਾ ਵਿਸ਼ਾ ਹੋਣਾ, ਅਗਲੀ ਫੋਟੋ ਜਿਹੜੀ ਹੈ, ਇਸ ਦੇ ਆਲੇ ਦੁਆਲੇ ਆਪਾਂ ਅੱਜ ਦਾ ਵਿਸ਼ਾ ਰੱਖਾਂਗੇ। ਕਹਿੰਦੇ ਪਹਿਲਾਂ ਕਹਿੰਦੇ ਸੀ ਕਿ ਮਾਂ ਮੇਰੀ ਆ, ਮਾਂ ਤੂੰ ਮਿਰਨਾ ਰਹਿਣਾ, ਦੂਜਾ ਕਹਿੰਦਾ ਸੀ ਨਹੀਂ ਮਾਂ ਮਿਰਨਾ ਰਹਿਣਾ ਤੂੰ, ਤੀਜਾ ਕਹਿੰਦਾ ਸੀ ਮਾਂ ਮਿਰਨਾ ਰਹਿਣਾ। ਜਾਣੀ ਇਹ ਕਹਿ ਲਓ ਕਿ ਪਹਿਲਾਂ ਕਹਿੰਦੇ ਹੁੰਦੇ ਸੀ ਮਾਂ ਮੇਰੀ ਆ, ਮਾਂ ਮੇਰੀ ਆ, ਅਤੇ ਹੁਣ ਕਹਿੰਦੇ ਨੇ ਮਾਂ ਤੇਰੀ ਆ, ਮਾਂ ਤੇਰੀ ਆ। ਮਤਲਬ ਪੇਰੈਂਟਸ ਵੀ ਬਹੁਤ ਸਾਰੇ ਘਰਾਂ ਦੇ ਵਿੱਚ ਵੰਡੇ ਹੋਏ ਦੇਖੇ ਆਪਾਂ। ਇਹਦੇ ਨੇੜੇ ਤੇੜੇ ਵਿਸ਼ਾ ਹੋਏਗਾ, ਅਤੇ ਪਹਿਲਾਂ ਇੱਕ ਗੀਤ ਵੀ ਇਹੋ ਜਿਹਾ ਆਇਆ ਸੀ, ਰਵਿੰਦਰ ਮਾਨ ਨੇ ਲਿਖਿਆ ਸੀ, ਨਿੱਕੇ ਹੁੰਦੇ ਕਹਿੰਦੇ ਸੀ ਮਾਂ ਮੇਰੀ ਹੈ ਮਾਂ ਮੇਰੀ ਹੈ, ਨਿੱਕੇ ਹੁੰਦੇ ਕਹਿੰਦੇ ਸੀ ਮਾਂ ਮੇਰੀ ਹੈ ਮਾਂ ਮੇਰੀ ਹੈ, ਵੱਡੇ ਹੋ ਕੇ ਲੜਦੇ ਹਾਂ ਮਾਂ ਤੇਰੀ ਆ ਮਾਂ ਤੇਰੀ ਆ। ਸੋ ਇਹਦੇ ਆਲੇ ਦੁਆਲੇ ਕਰਾਂਗੇ। ਫੋਟੋ ਬੜੀ ਵਧੀਆ ਲੱਗੀ ਮੈਨੂੰ। ਚਲੋ ਅਗਲੀ ਜਿਹੜੀ ਹੈਗੀ ਆ ਫੋਟੋ, ਉਹ ਇਹ ਤਾਂ ਆਮ ਫੋਟੋ ਹੈਗੀ, ਪਹਿਲਾਂ ਚਲੋ ਅਖਬਾਰ ਪੜ੍ਹਦੇ ਸੀਗੇ ਅਤੇ ਅੱਜ ਕੱਲ੍ਹ ਆਈਪੈਡ 'ਤੇ ਲੱਗੇ ਰਹਿੰਦੇ ਹਾਂ। ਉਦੋਂ ਅਗਲੀ ਫੋਟੋ ਜਿਹੜੀ ਹੈ ਕਿ ਲੈਂਡਲਾਈਨ ਹੁੰਦੇ ਸੀ, ਲੈਂਡਲਾਈਨ ਜਦੋਂ ਹੁੰਦੇ ਸੀ ਅਤੇ ਉਹਨੂੰ ਤਾਰ ਲੱਗੀ ਹੁੰਦੀ ਸੀ,
फोन एक जगह खड़ा सी ते बंदा नाल तार दे बैठ के गल करदा हुंदा सी। अजकल तार कोई नहीं, बंदा भी नहीं खड़ता। उन्होंने दस्या फोटो दे विच भी जदों लैंडलाइन हुंदी सी परिवार दे विच यूनिटी हुंदी सी, सारा परिवार एक जगह हुंदा सी। हुण कल ही आपां मेरे ख्याल गल कीती है वी चार बंदे जे घर दे जी हैगे ने ते इक हाउस ऑफ ते बेटा हाउस ऑफ ते इक हाउस ऑफ ते। और कमाल दी गल इह आ, हैरानी उदों बंदा तबक जांदा कई वारी मेरे जिहड़ा फोन ते नहीं हुंदा, अपने काम कार कोई लग्गिया हुंदा, उह बंदा तबक जांदा जदों पता ही नहीं लगता कि चीज़ देखते देखते एकदम उच्ची उच्ची हस पेंदे पागल वांगू। वह देखते होने कोई ना कोई वीडियो वूडियो यहो जी बथेरिया होंगे हादसे वाली। सो ये भी आप अक्सर गल करते रही लैंडलाइन की तो यदी सारे कासे। सो समय बदले की गल अज करनी है। विशा मैं ब्रेक पर जाने तो पहले दस दिना, असी अक्सर जिक्र करीदा कि बजुर्गों का सत्कार नहीं करते बहुत सारे लोग। वैसे कोई भी विशा रखते हैं वो सारे तो टुकदा नहीं हों, कुछ एक विचों वह जे लोग होंगे भी बजुर्गों का सत्कार नहीं करते। अजक बहुत सारे लोग कमां कार करके कह लो इधरले मुल्कों के भी मियाँ बीवी सर्विस करते बजुर्गों ओल्ड एज होम जोड़े है बिरध आश्रम जिन्होंने कह दें उन्होंने छड़ दें। वैसे आम तौर पर यह देखने के आया है कि बिरध आश्रम के गरीबों के प्यो नहीं कदे बहुत बहुत घट मिलेगा किसी गरीब का प्यो। गरीब का प्यो इस करके तो मिलेगा माँ प्यो गरीब का भी वह बेचारा रोटी नहीं दे सकता, उ रोटी वधिया मिलती है, इस पक्षों नहीं मिलेगा भी उन्होंने सामभ नहीं सकते। सो अमीर के माँ प्यो अक्सर सानू बिरध आश्रम मिलते हैं, पर असी जिहड़ा अज विशा रखना उत्थों उल्ट रखना है। एक गीत आया सी ब्रेक तो बाद भी दिखाऊंगा मैं तुहानू कि कुछ लोगों का कहना है, कुछ लोगों का कि बजुर्गों भी सत्कार करवाना आना चाहिए। हुण बजुर्गों वाले विषय पता नहीं अजकल क्यों सोच रहे, पता नहीं मैं बजुर्ग हो ही जाना करके तां लगता है भी अपने आप को सेफ करता, पर ऐसी गल नहीं। ये सारिया की गलबात होंगी जी आप इस मंच से करी दी है, सारिया की पूरी दुनिया के बैठे पंजाबियों की गलबात करी दी है। चलो ये विशा अज रखांगे असी कि बजुर्गों के सत्कार की गल है कि यह जिहड़ा अजकल एक हैगा कारण निक्के हुंदे कहिंदे हाँ माँ मेरी आ माँ मेरी आ, वड्डे होकर लड़दे हाँ माँ तेरी आ मैं तेरी आ, ये पिछे की कारण है, जां फिर वाकया ही कुछ एक बजुर्गों को सत्कार करना नहीं आता। ये कितने कितने असं बजुर्गों का कसूर भी मानते हैं जे कोई सत्कार नहीं करता, या तुहाडे मुताबिक ऐसी गल नहीं है बजुर्गों, या तो एक मेन आ जाता जी मिसअंडरस्टैंडिंग जनरेशन गैप पीढ़ी पाड़ा। पीढ़ी पाड़ा जिहड़ा हैगा वह आ जाता जदों सोच जिहड़ी है वह बदल जाती है, आम बंदे की सोच होर हुंदी है बजुर्ग की होर हुंदी है, उदों शायद ये गल्लां लगदियां कि बजुर्ग कहिंदे साडा सत्कार नहीं करदे ते न्याणे कहिंदे आ जी इन्हां नूं कराउणा नहीं आउंदा। अज इस विषय ते तुहाडे नाल गलबात करांगे, पर उस तों पहलां एक ब्रेक जिहड़ी है लैणी पैणी सानूं। ब्रेक तों पहलां फिर हाजिर होवांगे ते तुहाडियां कालां सिलसिला शुरू करांगे। अज सिद्धियां कालां आपां ब्रेक तों बाद शुरू कर लईदियां, तुसीं वी फिलहाल देखते रहो जस पंजाबी। मिलदे हां ब्रेक तों बाद। ब्रेक तो बाद एक बार फिर हाजिर है जी नाल दी नाल। तो वाकई मैंने मैसेज भी आने शुरू हो गई, तुसीं तो नहीं अपने आप को बड़ा महसूस कर लग पाए जिहड़े बजुर्गों सत्कार की गल करदे हो। देखो असी असल च जिहड़े बजुर्ग हैगे ने इधरले मुल्कां दे विच भी ते चाहे इंडिया की गल कर लईए थोड़ा बहुत फर्क होएगा, पर इको गल हैगी सारे इको गल। तो भाव यह है कि इधरले मुल्कां दे विच भी बहुत सारे परिवार ऐसे ने जिहड़े इन्ने कु ज़्यादा वधिया ने जिन्हां दा हिसाब कोई नहीं, बहुत सारे परिवार ऐसे ने। ये सोच हुण बजुर्गों की है किहदी है, हुण जदों इत्थे आ के बजुर्ग दे अपने ने ना पोता पोती ला लो दोता दोती ला लो कोई भी बजुर्गों के अपने ने, ते उन्हूं जदों ये समझण लग पैंदे ने बच्चों ने न्याणियां ने सानूं इत्थे सिर्फ इन्हां नूं बच्चों पालन वास्ते पार्क लियाण वास्ते लियांदा, ते उन्हां दी सोच जदों इह घर घर दी जांदी वधदी जांदी उदों पंगा पैंदा। ते बहुत सारे लोग ये भी हैगे दूजा पक्ष ये देखिए ते मंगाउंदे ही उदों आ जदों न्याणा निक्का हुंदा ते फिर भाई चलो बजुर्ग सांभण वास्ते मंगा लईए, फिर ये तय करना हुंदा वी तेरे वाले मंगाइए कि मेरे वाले मंगाइए। चलो बहुत सारे घरां दी गल हैगी, असीं ये गल करनी वी जे लोग जिहड़े कहिंदे ने भी वह कि सत्कार करवाना भी आना चाहिए वो कि सच्चाई है। तो नाल दी नाल मैं तुहाडियां कालां लैण तो पहला यह गीत एक दीप ढिल्लों आ तो मुंडा उन्हां नाल सुदेश कुमारी ने गाया सीगा, वैसे कुड़ी उहदे नाल मेरे ख्याल उहदी वाइफ आ, वैसे वह गाने दे विच हुंदी है तकरीबन भी वह कहिंदी भी तेरी माँ जिहड़ी है लिबड़ी तिबड़ी आ के मैनूं जफ्फी पा लैंदी है। हुण माँ उहदी जिहड़ी है जां कुड़ी दी सस है वह तो प्यार नाल इह तां है नहीं भी जाण के गोहे नाल हथ लबेड़ के उहनूं प्यार देण आउंदी होऊ, वो तो जो आ घर तो उदों ही अगले प्यार नाल भी कई मिलते तो उन्होंने जो नूह समझ लेंदियाँ भी लै तो मेरे हुण कपड़े खराब करूँ मेरे वाल खराब करूँ उदों कम खराब है।
ਜਦੋਂ ਸੱਸਾਂ ਇਹ ਸਮਝ ਲੈਣ ਲੈ ਹੁਣ ਆ ਗਈ ਹੈ ਤੇ ਹੁਣ ਰੋਜ਼ ਪੰਗੇ ਸ਼ੁਰੂ ਹੋਏ ਨੇ ਫਿਰ ਕੰਮ ਖਰਾਬ ਹੈ। ਸੋ ਮੁੱਕਦੀ ਗੱਲ ਇਹ ਹੈ ਜੀ, ਬਜ਼ੁਰਗ ਕਿੰਨੇ ਕੁ ਸਹੀ ਨੇ ਆਪਣੀ ਜਗ੍ਹਾ ਤੇ, ਨਿਆਣੇ ਕਿੰਨੇ ਕੁ ਸਹੀ ਨੇ ਆਪਣੀ ਜਗ੍ਹਾ, ਜਿਹੜੇ ਕਹਿੰਦੇ ਜੀ ਬਜ਼ੁਰਗਾਂ ਨੂੰ ਜਿਹੜੀ ਆ ਸਤਿਕਾਰ ਕਰਾਉਣਾ ਵੀ ਆਉਣਾ ਚਾਹੀਦਾ, ਇੱਜ਼ਤ ਕਰਾਉਣੀ ਵੀ ਆਉਣੀ ਚਾਹੀਦੀ। ਕਾਲਾਂ ਫਟਾਫਟ ਲੈਂਦੇ, ਕਾਲਾਂ ਬਹੁਤ ਸਾਰੀਆਂ ਤੁਹਾਡੀਆਂ ਆ ਗਈਆਂ ਨੇ, ਕਾਲਾਂ ਵੱਲ ਚੱਲਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਸਰ, ਕੌਣ ਬੋਲਦੇ ਜੀ? ਮੈਂ ਸਰਜੀਤ ਕੌਰ ਬੋਲ ਰਹੀ ਹਾਂ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਜੀ? ਹਾਂਜੀ ਹਾਂਜੀ, ਸਵਾਗਤ ਹੈ ਜੀ, ਪੈਰੀ ਪੈਰੀ ਨਾਲ ਕੀ ਕਹਿਣਾ ਚਾਹੁੰਦੇ ਜੀ? ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਕੱਲਾ ਬਜ਼ੁਰਗਾਂ ਦਾ ਕਸੂਰ ਨਹੀਂ, ਇਕੱਲੇ ਬਹੂਆਂ ਦਾ ਕਸੂਰ ਨਹੀਂ ਹੁੰਦਾ। ਅੱਛਾ ਜੀ। ਤਾੜੀ ਦੋ ਹੱਥਾਂ ਨਾਲ ਵੱਜਦੀ ਆ। ਵਾਹ ਜੀ ਵਾਹ। ਅੱਛਾ ਜੀ, ਤੇ ਬਾਕੀ ਰਹੀ ਬੱਚਿਆਂ ਦੀ ਗੱਲ, ਬਈ ਸਾਨੂੰ ਮਾਂ ਬਾਪ ਇਸ ਕਰਕੇ ਬੱਚੇ ਸੱਦਦੇ ਆ ਕਿ ਆ ਕੇ ਬੱਚੇ ਨੂੰ ਪਾਲੋ, ਇਹ ਵੀ ਗੱਲ ਗਲਤ ਹੈ। ਅੱਛਾ ਜੀ। ਕਿਉਂਕਿ ਸਾਡੀ ਜੜ ਮਨਿਆਦ ਵਾ, ਅਸੀਂ ਨਾ ਉਹਨਾਂ ਨੂੰ ਦੇਖਾਂਗੇ, ਕੌਣ ਦੇਖੂਗਾ? ਹਾਂਜੀ ਹਾਂਜੀ ਬਿਲਕੁਲ ਨਹੀਂ, ਪਰ ਕੁਝ ਇੱਕ ਲੋਕ ਨਾ ਜੀ ਇਹ ਸੋਚ ਲੈਂਦੇ ਨੇ, ਅਸੀਂ ਵੀਡੀਓ ਵੀ ਪਿੱਛੇ ਜੇ ਵਾਇਰਲ ਹੋਈ ਸੀ ਕੈਨੇਡਾ ਦੀ ਇੱਕ, ਤੇ ਮਤਲਬ ਆਪਾਂ ਕੁਝ ਇੱਕ ਲੋਕਾਂ ਦੀ ਗੱਲ ਕਰਦੇ ਜੀ, ਫਿਰ ਵੀ ਸਾਡਾ ਮਕਸਦ ਇਹ ਹੈ ਵੀ ਜਿਹੜਾ ਇਹ ਮਾੜਾ ਮੋਟਾ ਫਿੱਕ ਪੈਂਦਾ ਇਹ ਵੀ ਨਾ ਪਵੇ। ਹਾਂਜੀ ਹਾਂਜੀ, ਕੀ ਕਰਨਾ ਚਾਹੀਦਾ ਜੀ ਉਹਦੇ ਵਾਸਤੇ? ਬਾਕੀ ਬਜ਼ੁਰਗਾਂ ਨੂੰ ਵੀ ਸੋਚ ਲੈਣਾ ਚਾਹੀਦਾ ਜੀ, ਵੀ ਅਸੀਂ ਕੋਈ ਗੱਲ ਕਹਿੰਦੇ ਆ ਤਾਂ ਸਾਨੂੰ ਬਰਦਾਸ਼ਤ ਕਰਨ ਦੀ ਵੀ ਹਿੰਮਤ ਹੋਣੀ ਚਾਹੀਦੀ ਆ ਜੀ। ਤੇ ਅੱਛਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ? ਜਿਹੜੇ ਕਿ ਬਹੁਤ ਸਾਰੇ ਘਰਾਂ ਦੇ ਵਿੱਚ ਇਹ ਹੁੰਦਾ ਵੀ ਨਿੱਕੇ ਹੁੰਦੇ ਨਿਆਣੇ ਲੜਦੇ, ਮੇਰੀ ਮਾਂ ਆ, ਮੇਰੀ ਮਾਂ ਨਿੱਕਾ, ਆਪਾਂ ਅਕਸਰ ਦੇਖਿਆ ਘਰਾਂ ਦੇ ਵਿੱਚ, ਨਹੀਂ ਉਹ ਕਹਿੰਦਾ ਮੇਰੀ ਆ, ਬੀਬੀ ਮੇਰੀ ਆ ਅਤੇ ਮੇਰੀ, ਅਤੇ ਵੱਡੇ ਹੋ ਗਏ ਉਹ ਕਹਿੰਦੇ ਨਹੀਂ ਤੇਰੀ ਆ, ਤੂੰ ਲੈ ਜਾਂ ਤੂੰ ਲੈ ਜਾ। ਬਹੁਤ ਸਾਰੇ ਘਰਾਂ ਦੇ ਵਿੱਚ ਵੀ 6-6 ਮਹੀਨੇ ਦਾ ਹਿਸਾਬ ਰੱਖਿਆ, ਬਹੁਤ ਸਾਰੇ ਘਰਾਂ ਦੇ ਵਿੱਚ ਇਹ ਰੱਖਿਆ ਬੇਬੇ ਮੇਰੇ ਕੋਲ ਰਹਿ ਜੂ ਅਤੇ ਬਾਪੂ ਤੇਰੇ ਕੋਲ ਰਹਿ ਜੂ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਉਹਦੇ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਉਹ ਬੱਚਿਆਂ ਦਾ, ਮੁੰਡਿਆਂ ਦਾ ਕੋਈ ਕਸੂਰ ਨਹੀਂ, ਉਹ ਜਿਹੜੀਆਂ ਬਹੂਆਂ ਆਉਂਦੀਆਂ ਆ ਅਕਸਰ ਉਹਨਾਂ ਨੇ ਇਹ ਸੋਚਣਾ ਚਾਹੀਦਾ, ਉਹ ਵੀ ਕਿਸੇ ਦਿਨ ਸੱਸ ਉਹਨਾਂ ਨੇ ਵੀ ਬਣਨਾ ਆ। ਵਾਹ ਜੀ ਵਾਹ ਜੀ। ਇਸ ਕਰਕੇ ਜੇ ਅਸੀਂ ਮਾਂ ਸੀਗੀ ਤਾਂ ਉਹ ਵੀ ਕਿਸੇ ਦੀ ਮਾਂ ਬਣੀ ਹੋ ਆ। ਹਾਂਜੀ ਹਾਂਜੀ, ਉਹਨੂੰ ਇਹ ਸੋਚਣਾ ਚਾਹੀਦਾ ਵੀ ਕੱਲ ਨੂੰ ਮੈਨੂੰ ਜਿੱਦਾਂ ਅਸੀਂ ਇਹਨਾਂ ਨੂੰ ਖਿੱਚ ਖੜੀ ਕਰਦੇ ਮਾਂ ਤੇਰੀ ਆ ਮਾਂ ਤੇਰੀ ਆ, ਕੱਲ ਨੂੰ ਸਾਡੇ ਬੱਚਿਆਂ ਨੇ ਵੀ ਕਹਿਣਾ ਮਾਂ ਤੇਰੀ ਆ ਮਾਂ ਤੇਰੀ ਆ। ਬਿਲਕੁਲ ਜੀ ਬਿਲਕੁਲ ਬਿਲਕੁਲ, ਬਹੁਤ ਵਧੀਆ। ਹਾਂਜੀ, ਇਸ ਕਰਕੇ ਬੰਦੇ ਨੂੰ ਜੋ ਵੀ ਗੱਲ ਕਰਨੀ ਆ ਸੋਚ ਵਿਚਾਰ ਕੇ ਕਰੋ, ਉਹਦਾ ਰਿਜ਼ਲਟ ਦੇਖੋ ਕਿ ਬਾਅਦ ਕੀ ਰਿਜ਼ਲਟ ਆ ਰਿਹਾ। ਬਿਲਕੁਲ, ਇਸ ਕਰਕੇ ਮੈਂ ਹਰ ਇੱਕ ਧੀਆਂ ਪੁੱਤਾਂ ਨੂੰ ਇਹ ਕਹੂੰਗੀ ਵੀ ਆਪਣੇ ਮਾਂ ਬਾਪ ਦਾ ਸਤਿਕਾਰ ਕਰੋ, ਮਾਂ ਬਾਪ ਨੂੰ ਕਹੂੰਗੀ ਕਿ ਬੱਚਿਆਂ ਦਾ ਸਤਿਕਾਰ ਕਰੋ। ਵਾਹ ਜੀ ਵਾਹ, ਇਹਦੇ ਵਿੱਚ ਹੀ ਸਾਡੀ ਇੱਜ਼ਤ ਹੈ ਜੀ। ਬਿਲਕੁਲ, ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਮਿਹਰਬਾਨੀ ਤੁਹਾਡੀ ਕਾਲ ਕਰਨ ਵਾਸਤੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ ਤੁਸੀਂ। ਬਹੁਤ ਸਾਰੇ ਸਰ ਜੀਤ ਸਿੰਘ ਜੀ, ਬਹੁਤ ਸਾਰੇ ਲੋਕ ਬੱਚੇ ਮੈਨੇਜ ਕਰ ਲੈਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਤਾਂ ਕੁਦਰਤੀ ਗੱਲ ਹੈਗੀ ਹੈ ਜੀ, ਕਿ ਮੈਂ ਪਹਿਲਾਂ ਅਸੀਂ ਪਿੰਡਾਂ 'ਚ ਦੇਖਣ ਦੀ ਗੱਲ ਹੈਗੀ ਆ, ਅਗਰ ਘਰ ਵਾਲੀ ਨਾਲੋਂ ਸਕੀ ਭੈਣ ਨੂੰ ਵੀ ਬੰਦਾ ਇੰਪੋਰਟੈਂਸ ਜ਼ਿਆਦਾ ਦਿੰਦਾ ਨਾ, ਉਹ ਵੀ ਉੱਕੋ ਬਰਦਾਸ਼ਤ ਨਹੀਂ ਹੁੰਦੀ। ਬਸ ਇਹ ਜਿਹੜਾ ਬੰਦਾ ਮੈਨੇਜਮੈਂਟ ਕਰਦਾ ਉਹਨੂੰ ਨਹੀਂ ਮੈਨੇਜਮੈਂਟ ਕਰਨੀ ਆਉਂਦੀ ਜੀ। ਜੀ, ਕੀ ਕਿਵੇਂ ਕਰਨਾ ਚਾਹੀਦਾ, ਥੋੜ੍ਹੇ ਜਿਹਾ ਜ਼ਰੂਰ ਆਈਡੀਆ ਦੱਸੋ ਜੀ। ਬਹੁਤ ਸਾਰੇ ਦੁੱਖ ਹੋਣਗੇ ਜਿਹੜੇ ਨਵੇਂ ਵਿਆਹ ਹੋਏ ਜਾਂ ਹੋਣ ਵਾਲੇ ਹੋਣਗੇ। ਇਹਨਾਂ ਨੂੰ ਨਾ ਇਹ ਨਹੀਂ ਪਤਾ ਲੱਗਦਾ ਵੀ ਪਿਓ ਦੀ ਜੇ ਛਤਰੀ ਉੱਡਗੀ ਤਾਂ ਮੁੜਕੀ ਮਿਲਣੀ ਕਿ ਨਹੀਂ ਮਿਲਣੀ ਜੀ। ਜੇ ਦਿਨ ਇਹ ਪਤਾ ਲੱਗ ਗਿਆ ਉਹਦਣ ਨਹੀਂ ਬਹੁਤ ਸੋਹਣਾ। ਅਸੀਂ 40 ਸਾਲਾਂ ਦੇ ਨਹੀਂ ਬਦਲ ਸਕਦੇ ਤੇ ਸਾਡਾ ਬਜ਼ੁਰਗ 80 ਸਾਲਾਂ ਦਾ ਹੋਣਾ, ਉਹ ਕਿੱਦਾਂ ਬਦਲੂਗਾ? ਕਿੱਦਾਂ ਬਦਲੂਗਾ? ਬਹੁਤ ਚੰਗੀ ਗੱਲ ਹੈ ਜੀ। ਬਦਲਣ ਆਪਾਂ ਨੂੰ ਪੈਣਾ, ਜੇ ਆਪਾਂ ਬਦਲਾਂਗੇ ਤੇ ਸਾਡੇ ਨਿਆਣੇ ਆਟੋਮੈਟਿਕਲੀ ਬਦਲ ਜਾਣਗੇ। ਇੱਕ ਇਹ ਵੀ ਦੇਖਣ ਦੇ ਵਿੱਚ ਆਇਆ ਵੀ ਜੇ ਹੁਣ ਸ਼ਹਿਰ 'ਚ ਪਿੰਡ ਪੰਜਾਬ ਦੀ ਗੱਲ ਕਰੀਏ, ਕੋਈ ਸ਼ਹਿਰ 'ਚ ਆ ਗਿਆ ਕੋਈ ਇੱਕ ਬੰਦਾ ਤਾਂ ਉਹ ਕਹਿੰਦਾ ਵੀ ਸਾਡੇ ਤਾਂ ਇੱਥੇ ਵੀ ਕਮਰੇ ਛੋਟੇ ਆ, ਵੀ ਤੁਸੀਂ ਤਾਂ ਬੀਬੀ ਪਿੰਡ ਹੀ ਰਹਿ ਲਓ। ਫਿਰ ਕੋਈ ਬਿਰਧ ਆਸ਼ਰਮ ਦੇ ਵਿੱਚ ਆਪਣੇ ਮਾਂ ਬਾਪ ਨੂੰ ਛੱਡਣ ਗਿਆ ਤਾਂ ਆਪਦੇ ਮੁੰਡੇ ਨੂੰ ਕਹਿੰਦੇ ਨਾਲ ਲੈ ਗਿਆ ਕੋਈ ਬੰਦਾ। ਅੱਛਾ ਜੀ। ਤੇ ਉਹ ਜੋ ਛੱਡਣ ਗਿਆ ਤੇ ਉਹ ਇੱਕ ਦਿਨ ਕੰਬਲ ਉਹਨੂੰ ਦਿੱਤਾ ਆਪਦੀ ਮਾਂ ਨੂੰ, ਜਿਹਦਾ ਕੰਬਲ ਉਹਨੇ ਦਿੱਤਾ ਬੰਦੇ ਨੇ, ਤੇ ਬੱਚੇ ਨੇ ਜੋ ਦੇਖਿਆ ਉਹੀ ਦੇਖਦਾ ਸੀਗਾ। ਅਤੇ ਬਾਅਦ ਦੇ ਵਿੱਚ ਕਹਿੰਦੇ ਇੱਕ ਉਹ ਕਿਸੇ ਦੁਕਾਨ ਤੋਂ ਸਮਾਨ ਸਮੂਨ ਖਰੀਦਣ ਗਿਆ ਤਾਂ ਬੱਚਾ ਕੰਬਲ ਵੱਲ ਨੂੰ ਉਤਰਿਆ। ਉਹ ਕਹਿੰਦਾ ਵੀ ਪਾਪਾ ਦੇਖੋ ਤਾਂ ਇਹਨਾਂ 'ਚੋਂ ਕਿਹੜਾ ਕੰਬਲ ਪਸੰਦ ਆ, ਮੈਂ ਉਹ ਲੈ ਕੇ ਆਊਂਗਾ ਤੁਹਾਡੇ ਵਾਸਤੇ। ਇਹ ਚੀਜ਼ਾਂ ਨੇ ਜੀ, ਬੱਚੇ ਜੋ ਕੀਤਾ ਉਹੀ ਮਿਲਣਾ ਜੀ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ।
ਹੈਲੋ ਜੀ ਸਤਿ ਸ਼੍ਰੀ ਅਕਾਲ, ਤੁਸੀਂ ਆਨਰ ਹੋ ਮਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ ਖਾਲਸਾ ਸਿੰਘ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਹਾਂਜੀ ਹਾਂਜੀ, ਜਿਹੜੇ ਮਾਂ ਪਿਓ ਦਾ ਸਤਿਕਾਰ ਕਰਦੇ ਆ ਉਹਨਾਂ ਨੂੰ ਤਾਂ ਗੁਰਦੁਆਰੇ ਵੀ ਨਹੀਂ ਜਾਂਦੇ ਤਾਂ ਵੀ ਬਹੁਤ ਕੁਛ ਮਿਲ ਜਾਂਦਾ। ਵਾਹ ਜੀ ਵਾਹ। ਇੱਕ ਨਾ ਜੀ ਕਮਾਲ ਦੀ ਗੱਲ, ਸਾਨੂੰ ਕਿਸੇ ਨੇ ਕਹੀ ਵੀ ਬੱਚੇ ਵੱਡੇ ਹੋਣ ਸਾਰ ਕਹਿ ਦਿੰਦੇ ਆ ਜਿਹੜੇ ਥੋੜ੍ਹੇ ਜਿਹੇ ਪੜ੍ਹ ਲਿਖ ਜਾਂਦੇ ਨੇ, ਡੋਂਟ ਇੱਥੋਂ ਤੱਕ ਕਹਿੰਦੇ ਡੋਂਟ ਸ਼ੋਅ ਯੂਅਰ ਫੇਸ, ਵੀ ਆਪਣਾ ਮੁੱਖ ਨਾ ਦਿਖਾਓ ਤੁਸੀਂ। ਅਤੇ ਉਹ ਕਹਿੰਦੇ ਵੀ ਮੈਂ ਵੱਡਾ ਇੱਕ ਕਹਿੰਦਾ ਵੀ ਮੈਂ ਤਾਂ ਇਹ ਸੋਚਦਾ ਵੀ ਵਿਆਹ ਕਰਾਉਣ ਨਾਲੋਂ ਨਾ ਮੈਂ ਉਹ ਜਿੰਨਾ ਪੈਸਾ ਬੱਚੇ ਦੇ ਵਿਆਹ 'ਤੇ ਲਾਉਣਾ ਅਤੇ ਉਹਨੇ ਮੈਂ ਬਿਜ਼ਨਸ ਦੇ ਵਿੱਚ ਪਾਲਾਂ। ਬਿਜ਼ਨਸ ਦੇ ਵਿੱਚ ਘੱਟੋ ਘੱਟ 5 ਸਾਲ ਦੇ ਵਿੱਚ ਦੁੱਗਣੇ ਤਿੱਗਣੇ ਤਾਂ ਹੋ ਜਾਣਗੇ ਅਤੇ ਬੱਚਿਆਂ ਦੇ, ਪਰ ਇਹ ਗੱਲਾਂ ਚਲੋ ਅਲੱਗ ਆਪੋ ਆਪਣੀ ਸੋਚ ਹੈ, ਪਰ ਬੱਚੇ ਫਿਰ ਵੀ ਬੱਚੇ ਹੀ ਆ, ਸਾਡੇ ਹੀ ਬੱਚੇ ਆ। ਹਰ ਕਈ ਬੰਦੇ ਸੋਚਦੇ ਵੀ ਹਾਂਜੀ ਮੇਰੇ ਹੀ ਬੱਚੇ ਨੇ ਅਤੇ ਮੇਰਾ ਜੋ ਕੁਛ ਹੈਗਾ ਇਹਨਾਂ ਦਾ ਹੈਗਾ ਤਾਂ ਉਹ ਫਿਰ ਸਾਰਾ ਕੁਛ ਕਰਦੇ ਨੇ, ਪਰ ਬੱਚੇ ਕਈ ਵਾਰ ਸੋਚਦੇ ਨੇ ਵੀ ਨਹੀਂ ਇਹ ਤਾਂ ਜਿਹੜਾ ਬਾਪੂ ਸਾਡਾ ਕਹਿ ਰਿਹਾ ਗਲਤ ਕਰ ਰਿਹਾ। ਮਾੜਾ ਹੋਲਡ ਰੱਖਿਓ। ਹਾਂਜੀ ਮਨਜੀਤ ਸਿੰਘ ਜੀ। ਹਾਂਜੀ ਜਗਤਾਰ ਸਿੰਘ ਜੀ। ਹਾਂਜੀ ਹਾਂਜੀ, ਬਾਕੀ ਹੈ ਨਾ ਬਜ਼ੁਰਗ ਕਈ ਅੜੀ ਸੁਭਾਅ ਦੇ ਵੀ ਹੁੰਦੇ ਆ ਥੋੜੇ। ਅੱਛਾ ਹਾਂ, ਇਹ ਵੀ ਗੱਲ ਹੈ, ਇਹ ਵੀ ਗੱਲ ਹੈ। ਹਾਂ ਜਿੱਦਾਂ ਹੁਣ ਕਈ ਮੇਰੇ ਇੱਕ ਦੋਸਤ ਸੀਗੇ, ਇੱਕ ਦੋ ਦੋਸਤ, ਉਹਨਾਂ ਨੂੰ ਕਿਹਾ ਵੀ ਇੰਡੀਆ ਨਾ ਜਾਓ ਬਈ, ਅੱਜ ਕੱਲ੍ਹ ਹਾਲਾਤ ਖਰਾਬ ਆ, ਨਹੀਂ ਜਾਣਾ ਹੀ ਜਾਣਾ। ਹੁਣ ਉਸ ਤੋਂ ਫਸੇ ਹੋ, ਉਹਨਾਂ ਨੂੰ ਫੋਨ ਦੁਆਰਾ ਖਾਇਆ, ਹੁਣ ਕਿਸੇ ਤਰ੍ਹਾਂ ਮੰਗਾਓ ਵਾਪਸ। ਅੱਛਾ ਜੀ, ਤੇ ਉਹਦਾ ਵੀ ਕੁਛ ਬਜ਼ੁਰਗਾਂ ਨੂੰ ਵੀ ਇਹ ਅੰਡਰਸਟੈਂਡਿੰਗ ਕਰਨੀ ਚਾਹੀਦੀ ਆ ਬਈ, ਨਿਆਣਿਆਂ ਨੇ ਵੀ ਸਮਝਣਾ ਚਾਹੀਦਾ ਕਿ ਯਾਰ ਵੀ ਇਹ ਜ਼ਰੂਰੀ ਨਹੀਂ ਕਿ ਹਰ ਵੇਲੇ ਕੁਛ ਗਲਤੀ ਕਹੂ, ਤੇ ਬਜ਼ੁਰਗਾਂ ਨੂੰ ਵੀ ਇਹ ਹੋ ਸਕਦਾ, ਇਹ ਜ਼ਰੂਰੀ ਨਹੀਂ ਵੀ ਤੁਹਾਡਾ ਤਜਰਬਾ ਜ਼ਿਆਦਾ ਤੇ ਨਿਆਣੇ ਕੋਈ ਸਹੀ ਨਹੀਂ ਫੈਸਲਾ ਲੈ ਸਕਦੇ, ਤੇ ਨਿਆਣੇ ਵੀ ਸਹੀ ਹੋ ਸਕਦੇ। ਮਾੜਾ ਹੋਲਡ ਰੱਖੋ ਜੀ। ਮਨਜੀਤ ਸਿੰਘ ਜੀ। ਹਾਂਜੀ ਮਨਜੀਤ ਸਿੰਘ ਜੀ। ਜਗਤਾਰ ਸਿੰਘ ਜਿੱਦਾਂ ਸਾਡੇ ਮਾਂ ਪਿਓ ਦਾ ਪਿੱਛੋਂ ਸੁਭਾਅ ਸੀਗਾ ਜਾਂ ਕੁਛ ਆ, ਉਹ ਸਾਡੇ ਨਾਲ ਨਹੀਂ ਮਿਲਦਾ, ਸਾਡਾ ਗਾਂ ਸਾਡੇ ਗਾਂ ਬੱਚਿਆਂ ਨਾਲ ਨਹੀਂ ਮਿਲਣਾ, ਪਰ ਐਡਜਸਟ ਕਰਨੀ ਪੈਂਦੀ ਆ। ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਗਾਂ ਦੀ ਗਾਂ, ਪੀੜੀ ਦਰ ਪੀੜੀ ਫਰਕ ਪਈ ਜਾਂਦਾ। ਹਾਂਜੀ, ਉਹ ਪੀੜੀ ਦੀ ਪੀੜੀ ਫਰਕ ਪਈ ਜਾਣਾ, ਪਰ ਉਹ ਜੇ ਤੁਸੀਂ ਅੰਡਰਸਟੈਂਡਿੰਗ ਨਾਲ ਬਹੁਤ ਸੋਹਣਾ ਆਪਣੀ ਜਿਹੜੀ ਘੁੰਮਕ ਲਗਾਈ ਜਾਂਦੇ ਹਾਂ ਤੇ ਲਾਈਫ ਬੜੀ ਖੁਸ਼ ਆ, ਫੈਮਲੀਆਂ ਬੜੀਆਂ ਖੁਸ਼ ਰਹਿੰਦੀਆਂ। ਤੇ ਜੇ ਤੁਸੀਂ ਕਹੋ ਵੀ ਪਾੜੀ ਆ ਸੁਭਾਅ, ਮੈਂ ਇੱਦਾਂ ਕਰਨਾ ਚਾਹਾਂ ਮੇਰੇ ਬੱਚੇ ਕਿੱਦਾਂ ਕਰਨ, ਤੇ ਉਹ ਫਿਰ ਮੁਸ਼ਕਿਲ ਦੋਨਾਂ ਧਿਰਾਂ ਨੂੰ ਸੋਚਣਾ ਪਏਗਾ ਜੀ। ਜੇ ਕਿਤੇ ਨਿਆਣੇ ਇਹ ਕਹਿੰਦੇ ਨੇ ਬਜ਼ੁਰਗਾਂ ਨੂੰ ਸਤਿਕਾਰ ਕਰਾਉਣਾ ਆਉਣਾ ਚਾਹੀਦਾ, ਕਿਤੇ ਨਾ ਕਿਤੇ ਉਹ ਵੀ ਸਹੀ ਹੋ ਸਕਦੇ ਆ। ਜੇ ਬਜ਼ੁਰਗ ਇਹ ਕਹਿੰਦੇ ਨੇ ਵੀ ਭਾਈ ਸਾਡੇ ਨਿਆਣੇ ਸਤਿਕਾਰ ਨਹੀਂ ਕਰਦੇ, ਸਾਡੀ ਇੱਜ਼ਤ ਨਹੀਂ ਕਰਦੇ ਬੁੱਢੇ ਬਾਰੇ, ਤੇ ਉਹ ਵੀ ਸਹੀ ਹੋ ਸਕਦੇ ਕਿਤੇ ਨਾ ਕਿਤੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ। ਸਰਦਾਰ ਸੁਰਿੰਦਰ ਸਿੰਘ ਜੀ। ਸਰਦਾਰ ਜਗਤਾਰ ਸਿੰਘ ਜੱਗੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਕੀ ਹਾਲ ਚਾਲ ਹੈ? ਠੀਕ ਹੈ, ਕਿਰਪਾ ਵਾਹਿਗੁਰੂ। ਅੱਛਾ, ਤੁਸੀਂ ਤੁਸੀਂ ਕੱਲ੍ਹ ਨੂੰ ਸਟੂਡੀਓ ਮਾਰ ਲਿਓ ਗੇੜਾ, ਜੇ ਨੇਟ ਆ ਸਕਦੇ ਤਾਂ। ਕੱਲ੍ਹ ਨੂੰ ਅਸੀਂ ਇਹਦੇ ਜਿਹੜੇ ਜੂਨ 84 ਦੇ ਪ੍ਰੋਗਰਾਮ ਕਰਨੇ ਜੀ ਰਿਕਾਰਡ, ਸਾਡੀ ਨਿਊਯਾਰਕ ਤੋਂ ਟੀਮ ਅੱਜ ਆ ਰਹੀ ਹੈ, ਤੁਸੀਂ ਨੇੜੇ ਜੇ ਆ ਸਕਦੇ ਹੋਏ ਆ ਜਾਓ। ਕੋਈ ਦੇਖ ਲਾਂਗੇ ਜੀ। ਹਾਂਜੀ ਹਾਂਜੀ, ਚਲੋ ਮਾੜਾ ਹੋਲਡ ਰੱਖਿਓ, ਤਾਂ ਫਿਰ ਆਪਾਂ ਤੁਹਾਡੇ ਨਾਲ ਅਗਲੀ ਗੱਲ ਕਰਦੇ ਹਾਂ ਜੀ। ਜੀ ਸੁਰਿੰਦਰ ਸਿੰਘ ਜੀ। ਹਾਂਜੀ ਹਾਂਜੀ ਸੁਰਿੰਦਰ ਸਿੰਘ ਜੀ। ਹਾਂ ਜੀ, ਜਿਹੜਾ ਤੁਸੀਂ ਕਰਦੇ ਆ ਗੱਲ ਬਈ ਬਜ਼ੁਰਗਾਂ ਨੂੰ, ਕਈਆਂ ਨੂੰ ਸਤਿਕਾਰ ਕਰਾਉਣਾ ਨਹੀਂ ਆਉਂਦਾ, ਤੇ ਜਦੋਂ ਬੱਚੇ ਛੋਟੇ ਹੁੰਦੇ ਆ ਉਹਨਾਂ ਨੂੰ ਸਤਿਕਾਰ ਕਰਾਉਣਾ ਆਉਣਾ ਹੁੰਦਾ, ਜਦੋਂ ਚਾਹੇ ਲਿਬੜਿਆ ਤਿਬੜਿਆ ਬੱਚਾ ਵੀ ਨੱਠ ਕੇ ਜਾ ਕੇ ਬੇਬੇ ਜਾਂ ਬਾਪੂ ਚੱਕਦਾ ਆ, ਤੇ ਉਹ ਬਸ ਇਹ ਪੀੜੀ ਦਰ ਪੀੜੀ ਫਰਕ ਆ। ਬਜ਼ੁਰਗ ਕੁਛ ਨਹੀਂ ਚਾਹੁੰਦੇ ਹੁੰਦੇ, ਹੀ ਚਾਹੁੰਦੇ ਵੀ ਸਾਡੇ ਨਾਲ ਕੋਈ ਚਾਰ ਗੱਲਾਂ ਬਾਤਾਂ ਕਰੇ ਬਹਿ ਕੇ ਜਾਂ ਸਾਡੇ ਕੋਲ ਬੈਠੇ, ਸਾਡੀ ਲਾ 10 ਮਿੰਟ, ਉਹ ਹੁਣ ਕੰਮ ਖਤਮ ਹੋ ਗਿਆ ਆ ਜੇ। ਠੀਕ ਹੈ, ਆਦਰ ਸਤਿਕਾਰ ਮਾਣ ਹੈਗਾ ਵੀ ਕਈਆਂ ਘਰਾਂ 'ਚ ਬਜ਼ੁਰਗਾਂ ਦਾ, ਪਰ ਉਹ ਜਿਹੜੀ ਉਹ ਗੱਲ ਚਾਹੁੰਦੇ ਵੀ ਸਾਡੇ ਨਾਲ ਗੱਲਾਂ ਬਾਤਾਂ ਕਰਨ, ਪੁਰਾਣੀਆਂ ਬਹਿ ਕੇ ਜਾਂ ਕਿੱਦਾਂ, ਉਹ ਨਹੀਂ ਹੈ। ਸਾਡੇ ਬੀਜੀ ਸੀਗੇ, ਹੁਣ ਜਦੋਂ ਸਵੇਰ ਨੂੰ ਭਾਅ ਜੀ ਨੇ ਦਫ਼ਤਰ ਨੂੰ ਜਾਣਾ, ਪਹਿਲਾਂ ਪਿੱਛੇ ਜਾ ਕੇ ਉਹਦਾ ਦਫ਼ਤਰ 'ਚ ਕਮਰਾ ਬਣਾਇਆ ਸੀ, ਉੱਥੇ ਉਹਦਾ ਮੰਜਾ ਲਾਇਆ ਸੀ, ਅਤੇ ਉਹ ਕਹਿੰਦੀ ਮੈਂ ਨਹੀਂ ਇਕੱਲੀ ਨੇ ਘਰ ਰਹਿਣਾ, ਕਹਿੰਦੀ ਵੀ ਸਿਲੰਡਰ ਤਾਂ ਚਲੇ ਜਾਂਦੀ ਬਾਹਰ ਕਿਤੇ, ਮੈਂ ਇੱਥੇ ਇਕੱਲੀ ਕੀ ਕਰੂੰਗੀ, ਅਤੇ ਹੁਣ ਭਾਅ ਜੀ ਦੇ ਨਾਲ ਹੀ ਚੱਲ ਜਾਣਾ, ਉੱਥੇ ਉਹਦਾ ਖਾਣ ਪੀਣ ਦਾ ਸਿਸਟਮ ਸਾਰਾ ਕੀਤਾ ਸੀਗਾ। ਅਤੇ ਬਜ਼ੁਰਗ ਇੱਦਾਂ ਵੀ ਇਕੱਲੇ ਰਹਿਣਾ ਫਿਰ ਮੰਗਦੇ ਨੇ, ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਨਵੀਂ ਆ ਉਹ ਦੋਸਤਾਂ ਦਾਸਤਾਂ ਨੂੰ ਜ਼ਿਆਦਾ ਖਿਆਲ ਹੈ ਨਿਆਣਿਆਂ ਦਾ, ਅਤੇ ਆਪਣੇ ਬਜ਼ੁਰਗਾਂ ਨੂੰ ਘੱਟ ਆ ਜੀ। ਕੁਛ ਪੀੜ੍ਹੀ ਦਰ ਪੀੜ੍ਹੀ ਫਰਕ ਤਾਂ ਪੈਣਾ ਹੀ ਪੈਣਾ ਜੀ, ਇਹ ਤਾਂ ਪੈਂਦਾ ਹੀ ਆਇਆ, ਪੈਂਦਾ ਹੀ ਜਾਣਾ, ਗਾਹਾਂ ਇੱਦਾਂ ਹੀ ਪਈ ਜਾਣਾ ਜੀ। ਹਾਂਜੀ ਹਾਂਜੀ, ਪੀੜ੍ਹੀ ਪਾੜਾ, ਪੀੜ੍ਹੀ ਦਾ ਗੈਪ, ਜਨਰੇਸ਼ਨ ਗੈਪ। ਹਾਂਜੀ, ਉਹ ਤਾਂ ਪੈਂਦਾ ਹੀ ਜਾਣਾ ਜੀ। ਕਹਿੰਦੇ ਨਾ ਕਿਤੇ ਕੋਈ ਸੱਥਾਂ ਦੇ ਵਿੱਚ ਹੁਣ ਬਹਿ ਕੇ ਗੱਲਾਂ ਕਰਦਾ ਏ, ਹਾਸੇ ਠੱਠੇ ਬਹਿਸ ਮਸਾਵੇ ਕਰਨ ਤੋਂ ਹਰ ਕੋਈ ਡਰਦਾ ਏ,
ਨਾ ਪਣਾਤਨਾ ਸਾਂਝਾ ਇੱਥੇ ਖੁਦਗਰਜੀ ਤੰਗ ਨਜ਼ਰੀ ਹੈ। ਕੱਲ ਸੀ ਜੋ ਕੁਝ ਹੋਇਆ ਇੱਥੇ ਉਹ ਯਾਦ ਅਜੇ ਵੀ ਸੱਜਰੀ ਹੈ ਜੀ। ਕਿਸੇ ਦਾ ਵੀ ਕੁਝ ਨਹੀਂ ਗਿਆ, ਪੰਜਾਬੀਅਤ ਲੁੱਟੀ ਪੁੱਟੀ ਗਈ, ਪਿੱਪਲਾਂ ਬੋੜਾਂ ਹੇਠਾਂ ਜੰਮੀ, ਕਲਚਰ ਦੀ ਸੰਘੀ ਕੁੱਟੀ ਗਈ ਜੀ। ਨਾ ਬੋੜ ਰਹੇ ਨਾ ਪਿੱਪਲ ਨੇ, ਨਾ ਹਾਸੇ ਪੀਂਘ ਪਲਾਂਘੇ ਨੇ, ਨਾ ਬਾਗੀ ਮਾਹੀਏ ਠੰਡੀ ਸ਼ਾਮੇ ਤਾਸ ਦੀਆਂ ਬਾਜ਼ੀਆਂ ਲਾਉਂਦੇ ਨੇ, ਨਾ ਬੋੜਾਂ ਪਿੱਪਲਾਂ ਥੱਲੇ ਗੱਭਰੂ ਰਲ ਹੀਰਾਂ ਮਿਰਜੇ ਗਾਉਂਦੇ ਨੇ, ਨਾ ਛੱਪੜ ਰਹੇ, ਨਾ ਟੋਭੇ ਰਹੇ, ਨਾ ਸਾਂਝ ਦਿਨਾਂ ਦੀ ਲੱਭਦੀ ਏ, ਨਾ ਹੁਣ ਸਾਂਝੀਆਂ ਸੱਥਾਂ ਵਿੱਚ ਬਾਬਿਆਂ ਦੀ ਢਾਣੀ ਸੱਜਦੀ ਏ, ਨਾ ਤਰਿੰਜਣਾ ਨਾ ਗੀਤ ਮਾਹੀ ਦੇ, ਨਾ ਕਿੱਕਰੀ ਕਟਕਾਰੀਆਂ ਨੇ, ਨਾ ਕੰਜਕਾਂ ਮਹਿੰਦੀ ਖਾਤਰ ਗੁੱਡੀ ਫੂਕਣ ਜਾ ਰਹੀਆਂ ਨੇ, ਨਾ ਤੀਆਂ ਕਿਤੇ ਸਧਾਰੇ ਨੇ, ਨਾ ਤੀਆਂ ਕਿਤੇ ਸਧਾਰੇ ਨੇ, ਨਾ ਗੱਡੀ ਜੋੜ ਲਿਆਵੇ ਕੋਈ, ਨਾ ਖੁੰਡੇ ਕੁੰਠੇ ਸ਼ਮਲੇ ਵਾਲਾ ਹੁਣ ਦੂਰੋਂ ਨਜ਼ਰੀ ਆਵੇ ਕੋਈ, ਨਾ ਮੇਲੇ ਕਿਤੇ ਮਸਾਵੇ ਰਹੇ, ਨਾ ਤਕੀਏ ਪੀਰ ਪਸੀਰਾਂ ਦੇ, ਨਾ ਕਲੀਆਂ ਸੱਦਾਂ ਬੰਜਲੀਏ, ਨਾ ਰੋਸੇ ਰਾਂਝਿਆਂ ਹੀਰਾਂ ਦੇ, ਨਾ ਕਲੀਆਂ ਸੱਦਾਂ ਬੰਜਲੀਏ, ਨਾ ਰੋਸੇ ਰਾਂਝਿਆਂ ਹੀਰਾਂ ਦੇ। ਬਿਲਕੁਲ, ਬਹੁਤ ਮਿਹਰਬਾਨੀ ਸੁਰਿੰਦਰ ਸਿੰਘ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ। ਨਾਲ ਦੀ ਨਾਲ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ ਅਤੇ ਕਾਲਾਂ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ। ਪਰ ਮੈਨੂੰ ਇਹ ਲੱਗਦਾ ਗੱਲਾਂ ਬਾਤਾਂ ਕਰਕੇ ਤੁਹਾਡੇ ਨਾਲ, ਜਾਂ ਮੇਰੀ ਆਪਣੀ ਜਿੰਨੀ ਕੁ ਸੋਚ ਹੈ, ਜੋ ਮਰਜ਼ੀ ਸੀ ਇਹ ਚੀਜ਼ਾਂ ਬਾਅਦ ਦੇ ਵਿੱਚ ਪੈਦਾ ਹੋਈਆਂ, ਜਦੋਂ ਜੁਆਇੰਟ ਫੈਮਲੀ ਸੀਗੀਆਂ ਉਦੋਂ ਇਹ ਕਦੇ ਨੌਬਤ ਨਹੀਂ ਆਈ ਕਦੇ ਵੀ। ਵੈਸੇ ਪਹਿਲਾਂ ਤਾਂ ਪਿੰਡਾਂ ਵਾਲਿਆਂ ਤੋਂ ਪਤਾ ਹੀ ਨਹੀਂ ਹੁੰਦਾ ਸੀ ਬਿਰਧ ਆਸ਼ਰਮ ਵੀ ਕੋਈ ਚੀਜ਼ ਹੁੰਦੇ ਨੇ, ਜਿਵੇਂ ਜਿਵੇਂ ਸਾਡੀ ਸੋਝੀ ਅਸੀਂ ਸਿਆਣੇ ਹੁੰਦੇ ਗਏ ਉਵੇਂ ਉਵੇਂ ਇਹ ਚੀਜ਼ਾਂ ਵੀ ਨਾਲ ਨਾਲ ਪੈਦਾ ਹੁੰਦੀਆਂ ਗਈਆਂ। ਤੁਹਾਡੇ ਕੀ ਵਿਚਾਰ ਨੇ, ਬ੍ਰੇਕ ਤੋਂ ਬਾਅਦ ਲਵਾਂਗੇ, ਦੇਖਦੇ ਰਹੋ ਜਸ ਪੰਜਾਬੀ। ਇੱਕ ਵਾਰ ਫਿਰ ਹਾਜ਼ਰ ਹਾਂ ਜੀ, ਮੈਂ ਜਗਤਾਰ ਸਿੰਘ ਜੱਗੀ ਲੈ ਕੇ ਪ੍ਰੋਗਰਾਮ ਫਟਾਫਟ ਕੱਲ੍ਹ ਵਾਲੇ ਪਾਸੇ ਚੱਲਦੇ ਹਾਂ। ਕੀ ਵਿਚਾਰ ਨੇ ਤੁਹਾਡੇ ਅੱਜ ਦੇ ਵਿਸ਼ੇ ਬਾਰੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ। ਸਰਦਾਰ ਗਿਆਨ ਸਿੰਘ ਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ, ਕਾਫੀ ਦੇਰ ਬਾਅਦ ਦਰਸ਼ਨ ਹੋਏ ਆਵਾਜ਼ ਦੇ। ਬਸ ਇੱਦਾਂ ਹੀ ਆ, ਹੌਲੀ ਹੋ ਜਾਂਦੀ ਹੈ। ਕੋਈ ਨਹੀਂ, ਤੇ ਹੋਰ ਸੁਣਾਓ, ਠੀਕ ਹੈ ਜੀ ਸਭ ਪਰਿਵਾਰ? ਹਾਂ, ਪਰਿਵਾਰ ਸਭ ਸੁਖਾਂ ਦੇ ਜੀ। ਜੀ ਕੀ ਵਿਚਾਰ ਨੇ ਜੀ? ਵਿਚਾਰ, ਸਿਆਣੇ ਕਹਿੰਦੇ ਹੁੰਦੇ ਸੀ ਸਾਡੇ ਬਜ਼ੁਰਗ ਜੀ, ਬੱਚਾ ਬੱਚੇ ਦੀ ਮਜਬੂਰੀ, ਉਹਦਾ ਮਾਂ ਬਾਪ ਬੱਚੇ ਦੀ ਮਜਬੂਰੀ ਹੁੰਦੀ ਆ ਵੀ ਉਹਦਾ ਬੱਚੇ ਦੀ ਖੁਆਇਸ਼ ਹੋਵੇ ਤੇ ਮਾਂ ਬਾਪ ਪੂਰੀ ਕਰੇ ਨਾ ਕਰੇ ਜੀ, ਉਹ ਬੱਚਾ ਬੇਵਸ ਹੁੰਦਾ। ਅੱਛਾ ਜੀ, ਬੱਚਾ ਬੇਵਸ ਹੁੰਦਾ ਨਾ ਜੀ, ਇਹ ਉਹਦੀ ਮਾਂ ਬਾਪ ਦੀ ਮਰਜ਼ੀ ਆ ਨਾ, ਸਾਰੇ ਮਾਂ ਬਾਪ ਥੋੜੇ ਪੂਰੀ ਕਰ ਸਕਦੇ ਡਿਮਾਂਡਾਂ ਜਿਵੇਂ ਬੱਚੇ ਦੇ ਆਉਂਦੀਆਂ, ਹੈ ਨਾ? ਬਿਲਕੁਲ। ਜਿਸਲੇ ਉਹ ਬੱਚਾ ਜਵਾਨ ਹੋ ਜਾਂਦਾ ਹਾਂਜੀ, ਤੇ ਫਿਰ ਉਹ ਮਾਂ ਬਾਪ ਦੀ ਪਰਵਾਹ ਵੀ ਨਹੀਂ ਕਰਦਾ, ਫਿਰ ਇੰਡੀਪੈਂਡੈਂਟ ਆਪਣੇ ਆਪ 'ਚ ਆਪਣੇ ਆਪ ਨੂੰ ਸਮਝਣ ਲੱਗ ਪੈਂਦਾ। ਅੱਛਾ ਜੀ, ਮਤਲਬ ਇਹ ਗੱਲ ਦਿਮਾਗ 'ਚ ਬਹਿ ਜਾਂਦੀ ਵੀ ਤੁਸੀਂ ਮੇਰੀਆਂ ਖੁਆਇਸ਼ਾਂ ਨਹੀਂ ਪੂਰੀਆਂ ਕੀਤੀਆਂ, ਮੈਂ ਤੁਹਾਡੀਆਂ ਕਿਉਂ ਕਰਾਂ? ਹੈ ਜੀ, ਇੱਦਾਂ ਦਾ ਦਿਮਾਗ 'ਚ ਆ ਜਾਂਦਾ ਵੀ ਮੇਰੀਆਂ ਤੁਸੀਂ ਖੁਆਇਸ਼ਾਂ ਪੂਰੀਆਂ ਨਹੀਂ ਕੀਤੀਆਂ ਜੀ। ਚਲੋ, ਗੱਲ ਇੱਥੇ ਮਕਾਈ ਆਪਾਂ ਜੀ, ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਆ ਜੀ, ਜਦੋਂ ਬੱਚੇ ਤੇ ਜਵਾਨੀ ਆ ਜਾਂਦੀ ਆ ਫਿਰ ਉਹਨੂੰ ਬਚਪਨ ਭੁੱਲ ਜਾਂਦਾ ਆਪਣਾ, ਹੈ ਵੀ ਮੈਂ ਮਾਂ ਬਾਪ ਦੇ ਕੋਲੋਂ ਡਿਮਾਂਡਾਂ ਪੂਰੀਆਂ ਕਰਦਾ ਰਿਹਾ, ਰੋਂਦਾ ਰਿਹਾ, ਕਰਦਾ ਰਿਹਾ, ਸਭ ਕੁਛ ਹੈ ਜੀ, ਫਿਰ ਤੋਂ ਖੁਦ ਇੰਡੀਪੈਂਡੈਂਟ ਹੋ ਜਾਂਦਾ, ਕਮਾਈ ਕਰਦਾ, ਠੀਕ ਨਹੀਂ? ਬਿਲਕੁਲ ਠੀਕ ਨਹੀਂ ਜੀ। ਤੇ ਇੱਕ ਇੱਕ ਜਿਹੜਾ ਇੱਕ ਜਿਹੜਾ ਜਵਾਨ ਬੱਚਾ ਹੋ ਗਿਆ ਉਹਨੂੰ ਕੀ ਪਤਾ ਬੁਢਾਪਾ ਕੀ ਹੁੰਦਾ? ਬਿਲਕੁਲ ਜੀ, ਬਿਲਕੁਲ ਬਿਲਕੁਲ, ਉਹਨੂੰ ਨਹੀਂ ਪਤਾ ਬੁਢਾਪਾ ਕੀ ਹੁੰਦਾ, ਆਏ ਤੋਂ ਹੀ ਪਤਾ ਲੱਗਦਾ ਬੁਢਾਪਾ, ਆਏ ਤੋਂ ਹੀ ਪਤਾ ਲੱਗਦਾ ਉਹਨੂੰ ਕੀ ਪਤਾ ਬੁਢਾਪਾ ਕੀ ਹੁੰਦਾ, ਇੱਕ ਜਵਾਨ ਨੂੰ ਕੀ ਪਤਾ ਬੁਢਾਪੇ ਦੀ ਮਜਬੂਰੀ ਕੀ ਆ? ਜਦੋਂ ਬਜ਼ੁਰਗ ਹੋ ਜਾਂਦੇ ਸਾਡੇ ਵਰਗੇ, ਫੇਰ ਹੁਣ ਅਸੀਂ ਕੁਛ ਕਰਨ ਜੋਗੇ ਨਹੀਂ, ਹੈ ਨਾ ਜੀ, ਹੈ ਗੋਡੇ ਦੁਖਦੇ, ਮੋਢੇ ਦੁਖਦੇ, ਲੱਤਾਂ ਚਾਹੀਦਾ, ਹੈ ਨਾ ਜੀ, ਤੇ ਫੇਰ ਤੇ ਅਸੀਂ ਉਹਨਾਂ ਤੇ ਡਿਪੈਂਡੈਂਟ ਹੋ ਗਏ ਨਾ, ਠੀਕ ਨਹੀਂ? ਬਿਲਕੁਲ ਬਿਲਕੁਲ, ਇਹ ਤਾਂ ਉਹਨਾਂ ਦੀ ਮਰਜ਼ੀ ਆ ਨਾ ਵੀ ਸਾਡੀ ਦੇਖਭਾਲ ਚੰਗੀ ਕਰਨ ਨਾ ਕਰਨਾ, ਨਾ ਇੱਕ ਜਿਹੜਾ ਜਵਾਨ ਬੱਚਾ ਆ ਉਹਨੂੰ ਬੁਢਾਪੇ ਦੀ ਮਜਬੂਰੀ ਦਾ ਨਹੀਂ ਪਤਾ ਹੁੰਦਾ ਜੀ, ਬਿਲਕੁਲ ਠੀਕ ਨਹੀਂ? ਬਿਲਕੁਲ ਜੀ, ਬਿਲਕੁਲ। ਤੇ ਇੱਕ ਇੱਕ ਬਜ਼ੁਰਗ ਬੰਦੇ ਨੂੰ ਮੌਤ ਦਾ ਨਹੀਂ ਪਤਾ ਕਿ ਮੌਤ ਕੀ ਹੁੰਦੀ ਹੈ, ਉਹ ਆਵੇ ਤਾਂ ਪਤਾ ਲੱਗਦਾ। ਬਿਲਕੁਲ ਜੀ, ਬਿਲਕੁਲ, ਚਲੋ ਮਿਹਰਬਾਨੀ ਜੀ। ਹਾਂ, ਇਹ ਸਿਆਣੇ ਦੀਆਂ ਗੱਲਾਂ ਹੈਗੀਆਂ, ਤੇ ਆਪਾਂ ਦੋਸ਼ ਦਿੰਦੇ ਆ ਵੀ ਅੱਜ ਕੱਲ੍ਹ ਦੇ ਬੱਚੇ ਨਹੀਂ ਮੰਨਦੇ ਜਾਂ ਬਜ਼ੁਰਗ ਨੇ ਕਰਾਉਣੇ ਉਹਦੀ ਸੇਵਾ। ਪਰ ਇਹ ਗਿਆਨ ਸਿੰਘ ਜੀ, ਜਦੋਂ ਜੁਆਇੰਟ ਫੈਮਿਲੀਜ਼ ਦੇ ਵਿੱਚ ਤਾਂ ਨਹੀਂ ਪ੍ਰੋਬਲਮ ਆਈ ਸੀ, ਇਹ ਬਾਹਰ ਦੇ ਵਿੱਚ ਹੀ ਸ਼ੁਰੂ ਹੋਈ ਹੈ, ਜਦੋਂ ਮੇਰੇ ਖਿਆਲ ਲੋਕ ਜ਼ਿਆਦਾ ਬਾਹਰ ਨਿਕਲੇ, ਘਰਾਂ ਤੋਂ ਸ਼ੁਰੂ ਹੋਏ ਨਿਕਲਣੇ, ਉਦੋਂ ਬਾਅਦ ਪ੍ਰੋਬਲਮ ਸ਼ੁਰੂ ਹੋਈ। ਜੱਗੀ ਸਾਹਿਬ, ਮੈਂ ਆਪਣਾ ਸਮੇਂ ਦੀ ਗੱਲ ਵੀ ਦੱਸਦਾ ਹਾਂ, ਜੇ ਤਿੰਨ ਚਾਰ ਭਰਾ ਵੀ ਹੁੰਦੇ ਸੀਗੇ ਤਾਂ ਅਖੀਰੀ ਮਾਂ ਬਾਪ ਛੋਟੇ ਦੇ ਪੱਲੇ ਪੈ ਜਾਂਦਾ ਸੀਗਾ। ਅੱਛਾ ਜੀ, ਵੱਡੇ ਬਾਪ ਹੁੰਦੇ ਸੀਗੇ। ਹਾਂ, ਆਮ ਤੌਰ ਤੇ ਜਿਹੜਾ ਛੋਟਾ ਹੁੰਦਾ ਸੀਗਾ ਉਹਦੇ ਉਹ ਹੀ ਸਾਂਭਦਾ ਸੀ ਸਿਰੇ ਤੇ ਕਰ। ਅੱਛਾ ਅੱਛਾ, ਉਹ ਵੱਖ ਹੋ ਜਾਂਦੇ ਸੀਗੇ,
चलो परमात्मा चढ़दी कला च रखे जी, बहुत मेहरबानी कॉल करने वास्ते, तुहाडा बहुत धन्यवाद। हैलो जी, सति श्री अकाल जी, आउंदे रहो। हैलो, हाँ जी भाई, सति श्री अकाल। हाँ जी, हाँ जी, सति श्री अकाल जी, सुरजीत घोलिया साहब। हाँ जी, मेरे वल्लों जस पंजाबी दी सारी टीम ते सारे श्रोतियां नूं प्यार भरी सत श्रीकाल जी, बहुत बहुत स्वागत है। इहदा विशा तुहाडे ते ते मैं कहिंदा बड़ा ढुकदा, तुसीं ते पुराणियां बजुर्गां दा, तुसीं इत्थों अमेरिका तक सारा कुछ बजुर्गां दी गल छड्डो, तुसीं पिंड दा सारा कुछ सांभ के रखिआ, तुहाडे घोलिया पिंड दा तुहाडे देखिआ होइआ सी, आए सी घोलिया ट्रक ड्राइविंग स्कूल ते फ्रिंज नूं जदों। ਹੈਲੋ ਜੀ ਬਾਈ ਜੀ, ਇਹ ਹੀ ਹੈ ਨਾ ਵੀ ਆਪਾਂ ਜਦੋਂ ਗੱਲ ਕਰਦੇ ਹਾਂ ਵੀ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੁੰਦਾ, ਜਾਣਕਾਰੀ ਭਰਪੂਰ ਹੁੰਦਾ, ਅੱਜ ਦਾ ਟੌਪਿਕ ਤੁਸੀਂ ਬਹੁਤ ਵਧੀਆ ਲੈ ਕੇ ਆਏ ਆ। ਥੈਂਕ ਯੂ ਜੀ, ਥੈਂਕ ਯੂ। ਟੀਵੀ ਦੀ ਆਵਾਜ਼ ਮੇਰੇ ਖਿਆਲ ਘੋਲੀਆ ਸਾਹਿਬ, ਟੀਵੀ ਦੀ ਆਵਾਜ਼ ਥੋੜੀ ਵੱਧ ਲੱਗਦੀ। ਬਜ਼ੁਰਗਾਂ ਦੇ ਜਿਹੜੇ ਕੰਮ ਕੀਤੇ ਹੁੰਦੇ ਨਾ, ਆਪਾਂ ਬਜ਼ੁਰਗਾਂ ਤੋਂ ਹਮੇਸ਼ਾ ਸੇਧ ਲੈਂਦੇ ਹਾਂ, ਜਿਹੜੀ ਕੋਈ ਜਿਹੜੇ ਉਹਨਾਂ ਦੇ ਪੁਰਾਣੀਆਂ, ਜਿਵੇਂ ਹੁਣ ਤਾਂ ਅੱਜ ਕੱਲ੍ਹ ਤਾਂ ਟੈਕਨੋਲੋਜੀ ਆ ਗਈ ਆ, ਤੇ ਉਹਨਾਂ ਵੇਲਿਆਂ ਦੇ ਵਿੱਚ ਜਿਹੜੀਆਂ ਉਹਨਾਂ ਦੀਆਂ ਘਾਲਣਾਂ ਘਾਲੀਆਂ ਹੁੰਦੀਆਂ ਜੀ, ਉਹ ਆਪਾਂ ਆਪਾਂ ਜੀ ਕੋਲੀਆ ਸਾਹਿਬ, ਮੈਂ ਕਹਿੰਦਾ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਜੇ ਆਪਾਂ ਚੱਲਾਂਗੇ ਨਾ, ਉਹਨਾਂ ਨੂੰ ਫਾਲੋ ਕਰਾਂਗੇ, ਤਾਂ ਆਪਾਂ ਇਹਨਾਂ ਕੰਟਰੀਆਂ ਦੇ ਵਿੱਚ ਵੀ ਆਪਾਂ ਜ਼ਰੂਰ ਮੁਸ਼ਕਲਾਂ ਜ਼ਰੂਰ ਆਉਂਦੀਆਂ, ਪਰ ਜੇ ਆਪਾਂ ਉਹਨਾਂ ਨੂੰ ਆਪਣੀ ਰੂਟਸ ਨੂੰ ਆਪਣੀਆਂ ਜੜ੍ਹਾਂ ਨੂੰ ਚੇਤੇ ਰੱਖਾਂਗੇ ਤੇ ਆਪਾਂ ਨੂੰ ਇੱਥੇ ਵੀ ਕੋਈ ਔਖਾ ਨਹੀਂ ਬੜਾ, ਆਪਾਂ ਨੂੰ ਇੰਨਾ ਹੀ ਆ ਵੀ ਆਪਦੇ ਮਨ 'ਚ ਰੱਖਣਾ ਪੈਂਦਾ ਵੀ ਆਪਾਂ ਪੁਰਾਣੇ ਬਜ਼ੁਰਗਾਂ ਦੀਆਂ ਜਿਹੜੀਆਂ ਪੈੜਾਂ ਪਾਈਆਂ ਉਹਨਾਂ ਨੂੰ ਆਪਾਂ ਯਾਦ ਰੱਖ ਕੇ ਤੇ ਆਪਾਂ ਇੱਥੇ ਵੀ ਚੱਲਦੇ ਜਾਈਏ। ਚੱਲਦੇ, ਬਿਲਕੁਲ ਚੱਲਦੇ ਜੀ ਜੀ, ਚਲੋ ਬਹੁਤ ਵਧੀਆ ਵਿਚਾਰ ਨੇ ਜੀ ਤੁਹਾਡੇ, ਅਕਸਰ ਤੁਹਾਨੂੰ ਮਿਲਦੇ ਜਦੋਂ ਤੇ ਇੱਕ ਅੱਛਾ। ਉਸ ਤੋਂ ਬਾਅਦ ਹੁਣ ਕੰਮ ਦਾ ਫਰਕ ਪਿਆ ਜੀ, ਜਿਵੇਂ ਟਰੱਕ ਡਰਾਈਵਿੰਗ ਸਕੂਲ ਦੀ ਤੁਹਾਡਾ ਹੈਗਾ ਘੋਲੀਆ ਟਰੱਕ ਡਰਾਈਵਿੰਗ ਸਕੂਲ, ਅਤੇ ਹੁਣ ਕੋਵਿਡ ਤੋਂ ਬਾਅਦ ਹੁਣ ਕੰਮ ਖੁੱਲ੍ਹਣਾ ਸ਼ੁਰੂ ਹੋ ਗਿਆ ਕਿ ਨਹੀਂ ਅਜੇ? ਹਾਂਜੀ, ਨਹੀਂ ਥੋੜ੍ਹਾ ਬਹੁਤ ਫਰਕ ਪਿਆ ਹੁਣ, ਅਤੇ ਨੋਰਮਲ ਦੇ ਵਿੱਚ ਆਉਣ ਲੱਗ ਗਿਆ ਹੌਲੀ ਹੌਲੀ ਕੰਮ, ਕਿਉਂਕਿ ਕੈਲੀਫੋਰਨੀਆ ਦੇ ਵਿੱਚ ਬਹੁਤ ਜਿਹੜਾ ਆਪਣਾ ਜਿਹੜੇ ਆਪਣੇ ਹੈਗੇ ਆ ਆਪਣੀ ਜੀ ਸ਼ਾਰਟਸ ਵਗੈਰਾ ਜਾਂ ਜਿਹੜੇ ਲੱਗਣੇ ਜ਼ਿਆਦਾ ਆਪਣੀ ਸਪੀਡ ਹੈਗੀ ਆ ਕਾਫੀ ਕੈਲੀਫੋਰਨੀਆ ਦੇ ਵਿੱਚ ਦੂਜੀਆਂ ਸਟੇਟਾਂ ਦੇ ਮੁਕਾਬਲੇ, ਉਹਦੇ ਨਾਲ ਬਹੁਤ ਵਧੀਆ ਹੋ ਰਿਹਾ, ਨੋਰਮਲ ਹੋ ਰਿਹਾ। ਹੋ ਗਿਆ ਜੀ, ਚਲੋ ਵਧੀਆ ਗੱਲ ਹੈ। ਅਤੇ ਤੁਸੀਂ ਬੜਾ ਵਧੀਆ ਮਾਹੌਲ ਰੱਖਿਆ ਉੱਥੇ, ਇਹ ਜਮਾਂ ਹੀ ਪਿੰਡਾਂ ਵਾਲਾ ਪੰਜਾਬ ਦਾ ਪਿੰਡ, ਤੁਸੀਂ ਆਪਣਾ ਪਿੰਡ ਦੀ ਫੋਟੋ ਵੀ ਲਾਈ ਹੋਈ ਹੈ ਟਰੱਕਾਂ 'ਤੇ ਉੱਥੇ, ਅਤੇ ਪੂਰੇ ਘੋੜੇ ਤਿੱਤਰ ਬਟੇਰੇ ਸਾਰਾ ਕੁਝ ਰੱਖਿਆ ਹੋਇਆ, ਇਹ ਸ਼ੌਕ ਆ ਪਹਿਲਾਂ ਤੋਂ? ਹਾਂਜੀ ਬਾਈ ਜੀ, ਆਪਣੇ ਬਜ਼ੁਰਗਾਂ ਤੋਂ ਹੀ ਆ ਇਹ, ਆਪਾਂ ਉੱਥੇ ਵੀ ਸਾਰਾ ਕੁਝ ਜਿਵੇਂ ਹੁੰਦਾ ਸੀ ਆਪਣਾ ਜਿਹੜਾ ਵੀ ਉੱਥੇ ਹੁੰਦੀਆਂ ਸੀਗੀਆਂ, ਜਿਵੇਂ
ਸੱਭਿਆਚਾਰ ਆਪਣਾ ਮੈਂ ਆਪਣਾ ਕੋਸ਼ਿਸ਼ ਕਰਦਾ ਵੀ ਆਪਣੇ ਸੱਭਿਆਚਾਰ ਨੂੰ ਪੂਰਾ ਰੱਖਿਆ ਜਾਵੇ, ਆਪਣੇ ਘੋੜੇ ਵੀ ਉੱਥੇ, ਆਪਣੇ ਸਾਰੇ ਜਾਨਵਰ ਮੈਂ ਜਾਣੀ ਉੱਥੇ ਰੱਖ ਕੇ, ਤੇ ਆਪਣਾ ਮੈਨੂੰ ਇਉਂ ਵੀ ਜੇ ਕੋਈ ਆਪਣਾ ਆਵੇ ਉਹਨੂੰ ਆਪਣਾ ਐਂ ਲੱਗੇ ਵੀ ਮੈਂ ਪੰਜਾਬ ਪਹੁੰਚ ਗਿਆ, ਵੀ ਜਿਵੇਂ ਉਹਨੂੰ ਸਾਰੇ ਤਰ੍ਹਾਂ ਦੇ ਜਾਨਵਰ ਦੇਖਣ ਨੂੰ ਮਿਲਣ ਉੱਥੇ, ਤੇ ਉਹਨੂੰ ਐਂ ਬੋਰਿੰਗ ਨਾ ਫੀਲ ਹੋਵੇ ਵੀ ਮੈਂ ਲਾਇਸੈਂਸ ਲੈਣ ਆਇਆ, ਇਹ ਨਾ ਹੋਵੇ ਵੀ ਮੈਂ ਵੀ ਮੈਂ ਬੰਧਨ ਜਿਹਾ ਹੋ ਗਿਆ, ਉਹਨੂੰ ਉਹਨੂੰ ਪਤਾ ਹੀ ਨਾ ਲੱਗੇ ਕਦੋਂ ਟਾਈਮ ਲੰਘ ਗਿਆ, ਤੇ ਨਾਲ ਦੀ ਨਾਲ ਲਾਇਸੈਂਸ ਲੈ ਕੇ ਜੇਬ 'ਚ ਪਾ ਕੇ ਚੱਲ ਗਿਆ। ਚਲੋ ਕਰਾਂਗੇ ਜੀ ਦਰਸ਼ਨ ਤੁਹਾਡੇ, ਬਹੁਤ ਮਿਹਰਬਾਨੀ, ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਘੁੰਮਣ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਜੀ ਘੁੰਮਣ ਸਾਹਿਬ, ਕੀ ਕਹਿਣਾ ਚਾਹੁੰਦੇ? ਮੈਂ ਇਹ ਕਹਿ ਇੱਕ ਦੋ ਗੱਲਾਂ ਕਰਾਂਗਾ ਮੈਂ ਜੀ। ਦੇਖੋ ਸਮੇਂ ਸਮੇਂ ਦੀ ਗੱਲ ਹੈ ਤੇ ਥਾਂ ਥਾਂ ਦੀ ਗੱਲ ਹੈ ਜੀ। ਪਹਿਲੀ ਗੱਲ ਤਾਂ ਇਹ ਹੈ ਕਿ ਸਮਾਂ ਬਹੁਤ ਬਦਲ ਗਿਆ। ਪਹਿਲਾਂ ਇੱਕ ਪਿਓ ਸੀ, ਉਹ ਪੰਜ ਛੇ ਬੱਚੇ ਪਾਲਦਾ ਸੀ ਜੀ। ਫਿਰ ਪੰਜ ਛੇ ਬੱਚੇ ਹੁੰਦੇ ਆ, ਉਹ ਇੱਕ ਬਾਪ ਨੂੰ ਨਹੀਂ ਸਾਂਭ ਸਕਦੇ। ਸਮਾਂ ਬਦਲ ਜਾਂਦਾ। ਕੀ ਬਾਤ ਹੈ ਜੀ। ਨੰਬਰ ਦੋ ਗੱਲ ਮੈਂ ਇਹ ਕਰਾਂਗਾ, ਸਮੇਂ ਥਾਂ ਥਾਂ ਦੀ ਗੱਲ ਹੈ ਜੀ। ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਜੀ, ਬੱਚੇ ਜਿਹੜੇ ਨੇ ਉਹ ਜਾਇਦਾਦ ਤੋਂ ਲੜਦੇ ਨੇ ਜੀ। ਅੱਛਾ, ਮਤਲਬ ਕਿ ਉਹਨਾਂ ਦਾ ਮਾਂ ਬਾਪ ਦਾ ਇਹ ਖਿਆਲ ਆ ਕਿ ਮੈਨੂੰ ਜਾਇਦਾਦ ਆਇਆ, ਦੂਜਾ ਨੇ ਮੈਨੂੰ ਉਹ ਇਸ ਲਈ ਕੁਝ ਇਸ ਕਰਕੇ ਲੜਦੇ ਨੇ ਜੀ। ਪਰ ਇੱਥੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਪੁਜੀਸ਼ਨ ਕੁਝ ਹੋਰ ਹੈ ਜੀ। ਪੁਜੀਸ਼ਨ ਇਹ ਆ ਕਿ ਇੱਥੇ ਬੱਚੇ ਜਾਇਦਾਦ ਦੀ ਪਰਵਾਹ ਹੀ ਨਹੀਂ ਕਰਦੇ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ, ਸੋਚ ਬਦਲ ਗਈ ਜੀ, ਬਹੁਤ ਮਿਹਰਬਾਨੀ ਜੀ। ਘੁੰਮਣ ਸਾਹਿਬ, ਬਹੁਤ ਮਿਹਰਬਾਨੀ ਜੀ ਕਾਲ ਕਰਨ ਵਾਸਤੇ, ਤੁਹਾਡਾ ਬਹੁਤ ਧੰਨਵਾਦ। ਨਾਲ ਦੀ ਨਾਲ ਬ੍ਰੇਕ ਲੈਣੀ ਪਏਗੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ ਅਤੇ ਕੋਸ਼ਿਸ਼ ਕਰਾਂਗੇ ਤੁਹਾਡੀਆਂ ਕਾਲਾਂ ਲਈ। ਇਹ ਦੇਖਦੇ ਰਹੋ ਜਸ ਪੰਜਾਬੀ ਜੀ। ਪ੍ਰੋਗਰਾਮ ਦਾ ਸਮਾਂ ਹਜੇ ਹੈਗਾ ਥੋੜ੍ਹਾ ਜਿਹਾ, ਇਸ ਕਰਕੇ ਕਾਲਾਂ ਵਾਲੇ ਪਾਸੇ ਚੱਲਦੇ, ਫਟਾਫਟ ਕੀ ਵਿਚਾਰ ਨੇ ਤੁਹਾਡੇ ਜਾਣਦੇ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਂਦੇ ਰਹੋ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਜੀ ਅਤੇ ਕੀ ਵਿਚਾਰ ਨੇ ਜੀ? ਰੋਪੜ ਜੀ, ਜੀ ਬੁਢਾਪੇ ਨੂੰ
ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਵਾਹ ਜੀ ਵਾਹ। ਤੁਸੀਂ ਆਉਣ ਰਹੇ ਹੋ ਜੀ ਸਰਦਾਰ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹ ਜੀ ਵਾਹ, ਫਤਿਹ ਜੀ। ਹਾਂਜੀ, ਤੇ ਹਾਂਜੀ ਦੇਖੋ, ਹਰ ਫੈਮਿਲੀ ਦੀ ਆਪਣੀ ਵੱਖਰੀ ਵੱਖਰੀ ਕਹਾਣੀ ਆ, ਵੱਖਰੀ ਵੱਖਰੀ ਉਹਨਾਂ ਦਾ ਹਰ ਫੈਮਿਲੀ ਦੇ ਵਿੱਚ ਸੁਭਾਅ ਹੁੰਦਾ। ਤੇ ਮਾਂ ਬਾਪ ਕਿਸ ਤਰ੍ਹਾਂ ਬੱਚਿਆਂ ਨੂੰ ਪਾਲਦੇ ਨੇ, ਪਹਿਲੇ ਵਕਤਾਂ ਦੇ ਵਿੱਚ ਹਰੇਕ ਮਾਂ ਬਾਪ ਦੇ ਸੱਤ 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 ਅੱਠ ਅੱਠ ਨਿਆਣੇ ਹੁੰਦੇ ਸੀ, ਕਿਉਂਕਿ ਉਦੋਂ ਕੋਈ ਇਲਾਜ ਤਾਜਾਂ ਦੇ ਹੁੰਦੇ ਨਹੀਂ ਸੀ, ਫੈਮਿਲੀ ਪਲੈਨਿੰਗ ਦੇ। ਬਿਲਕੁਲ, ਸਾਡੇ ਵੀ ਮੇਰੇ ਮਾਂ ਬਾਪ ਦੇ ਅਸੀਂ 6 ਭੈਣ ਭਰਾ ਸੀ ਜੀ। ਅੱਛਾ, ਮੇਰੇ ਮਾਤਾ ਪਿਤਾ ਨੂੰ ਚਾਹੇ ਉਹ ਆਮ ਤਾਂ ਵਿਚਾਰੇ ਅਨਪੜ੍ਹ ਸੀ, ਉਹਨਾਂ ਨੂੰ ਪੜ੍ਹਾਉਣ ਦਾ ਬੱਚਿਆਂ ਨੂੰ ਬੜਾ ਸ਼ੌਂਕ ਸੀ ਜੀ। ਔਰ ਅਸੀਂ ਭੈਣ ਭਰਾ ਸਾਰੇ ਹੁਸ਼ਿਆਰ ਸੀ ਜੀ, ਕਿਉਂਕਿ ਮੇਰਾ ਵੱਡਾ ਬ੍ਰਦਰ ਉਹ ਬਹੁਤ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ, ਤੇ ਇੱਥੇ ਫਿਰ ਉਹਨੇ ਆਰਕੀਟੈਕਟ ਦਾ ਕੋਰਸ ਕੀਤਾ, ਤੇ ਮੇਰੀਆਂ ਭੈਣਾਂ ਵੀ BA BSc ਪੜ੍ਹੀਆਂ ਹੋਈਆਂ ਨੇ ਜੀ। ਅਸੀਂ ਭਰਾ ਵੀ ਸਾਰੇ ਪੜ੍ਹੇ ਆ, ਮੈਂ BA ਕੀਤੀ, ਮੈਂ ਇੱਥੇ ਆ ਕੇ 25 ਸਾਲ ਮਿਊਂਸੀਪਲ ਆਪਣੇ ਸੋਰੀ ਮਿਨਿਸਟਰੀ ਆਫ ਟਰਾਂਸਪੋਰਟ ਦੇ ਆਫਿਸ ਦੇ ਅੰਦਰ ਜੋਬ ਕਰਦਾ ਰਿਹਾ ਜੀ। ਤੇ ਇਸ ਤਰ੍ਹਾਂ ਮਤਲਬ ਜਿਹੜਾ ਤੁਹਾਡਾ ਜੋਬ ਦਾ ਨਾ ਕੰਮ, ਉਹਦਾ ਬੜਾ ਅਸਰ ਪੈਂਦਾ ਤੁਹਾਡੇ ਉੱਤੇ। ਬਿਲਕੁਲ ਜੀ, ਜ਼ਿੰਦਗੀ ਦਾ। ਬਿਲਕੁਲ ਜੀ। ਮੇਰੇ ਫਾਦਰ ਸਾਹਿਬ ਮਿਊਨਸਪੈਲਿਟੀਆਂ ਕੰਮ ਕਰਦੇ, ਲੁਧਿਆਣੇ ਠੇਕੇਦਾਰ ਸੀ ਉਹ, ਤੇ ਉਹਨਾਂ ਦਾ ਵੀ ਲੋਕਾਂ ਨਾਲ ਵਾਹ ਵਾਸਤਾ ਪੈਂਦਾ ਸੀ, ਫਿਰ ਉਹਨਾਂ ਦਾ ਸੁਭਾਅ ਵੀ ਕਾਫੀ ਨਰਮ ਸੀ, ਸਾਡੇ ਨਾਲ ਕਦੇ ਸਖਤੀ ਨਹੀਂ ਕੀਤੀ। ਇਸੇ ਤਰ੍ਹਾਂ ਮੇਰਾ ਆਪਣੇ ਬੱਚਿਆਂ ਨਾਲ, ਬੱਚੇ ਘਰਾਂ ਤੋਂ ਕਿਉਂ ਭੱਜ ਜਾਂਦੇ ਨੇ, ਮਾਂ ਬਾਪ ਤੋਂ ਕਿਉਂ ਭੱਜਦੇ ਆ, ਕਿਉਂਕਿ ਅਸੀਂ ਬੱਚਿਆਂ ਤੇ ਹਰ ਵੇਲੇ ਦੋਸ਼ ਦਿੰਦੇ ਰਹਿੰਦੇ ਹਾਂ, ਅਸੀਂ ਬੱਚਿਆਂ ਤੇ ਸਖਤੀ ਕਰਦੇ ਹਾਂ, ਖਾਸ ਕਰਕੇ ਇਹਨਾਂ ਮੁਲਕਾਂ 'ਚ। ਅੱਛਾ ਜੀ, ਸਖਤੀ ਨਹੀਂ ਕਰਨੀ ਚਾਹੀਦੀ, ਤੁਹਾਨੂੰ ਆਪਣੇ ਬੱਚਿਆਂ ਨੂੰ ਟਾਈਮ ਦੇਣਾ ਚਾਹੀਦਾ। ਠੀਕ ਹੈ ਜੀ। ਸ਼ਾਮ ਨੂੰ ਕਮ ਸੇ ਕਮ ਤੁਸੀਂ ਇਕੱਠੇ ਬੈਠ ਕੇ ਚਾਹ ਪਾਣੀ ਪੀਓ। ਬਿਲਕੁਲ ਜੀ। ਹੁਣ ਤਾਂ ਚਲੋ ਕੋਰੋਨਾ ਦੀ ਬਿਮਾਰੀ ਕਰਕੇ ਬੱਚੇ ਇਕੱਠੇ ਤੁਹਾਡੇ ਕੋਲ ਬੈਠਦੇ ਆ ਜੀ, ਤੇ ਹਮੇਸ਼ਾ ਟਾਈਮ ਦੇਣਾ ਚਾਹੀਦਾ, 2-4 ਘੰਟੇ ਦਿਨ ਦੇ ਵਿੱਚ। ਨਹੀਂ ਨਹੀਂ ਸਰ, ਤੁਹਾਡੀ ਗੱਲ ਸਹੀ ਹੈ, ਤੇ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਬੱਚੇ ਟਾਈਮ ਲੈਂਦੇ ਨਹੀਂ, ਇਹ ਵੀ ਪ੍ਰੋਬਲਮ ਇੱਕ ਹੈਗੀ ਆ। ਇਹ ਅਸੀਂ ਗੱਲ ਕਰਾਂਗੇ, ਕਿਉਂਕਿ ਇੱਥੇ ਅਸੀਂ ਬਹੁਤ ਚੀਜ਼ਾਂ ਦੇਖੀਆਂ ਕਿ ਬੱਚੇ ਜੇ ਇਸ ਸ਼ਹਿਰ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਸਕੂਲ ਕਾਲਜ ਹੈਗਾ, ਉਹਦੀ ਬਜਾਏ ਉੱਥੇ ਰਹਿਣਾ ਪਸੰਦ ਕਰਦੇ ਜਿੱਥੇ ਹੋਸਟਲ ਹੈ। ਚਲੋ, ਅਸੀਂ ਫਿਰ ਲੰਬੀ ਗੱਲ ਕਰਾਂਗੇ ਜੀ, ਤੁਹਾਡਾ ਬਹੁਤ ਧੰਨਵਾਦ। ਚਲੋ ਜੀ, ਥੈਂਕ ਯੂ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ। ਗੱਲਬਾਤ ਚੱਲ ਰਹੀ ਸੀਗੀ ਬੱਚਿਆਂ ਦੀ ਅਤੇ ਮਾਂ ਬਾਪ ਦੀ, ਵੈਸੇ ਇਹਦੇ 'ਚ ਅਸੀਂ ਕਸੂਰ ਤਾਂ ਕਿਸੇ ਦਾ ਵੀ ਨਹੀਂ ਕੱਢਦੇ, ਮੇਨ ਤਾਂ ਅੰਡਰਸਟੈਂਡਿੰਗ ਦੀ ਗੱਲ ਹੈ, ਪੀੜ੍ਹੀ ਪਾੜੇ ਜਨਰੇਸ਼ਨ ਗੈਪ ਦੀ, ਗੈਪ ਦੀ ਗੱਲ ਹੈ, ਜਿਹੜਾ ਸਾਨੂੰ ਕਵਰ ਕਰਨ ਦੀ ਪੂਰਨ ਦੀ ਲੋੜ ਪੈਂਦੀ, ਆਮ ਤੌਰ 'ਤੇ ਗੈਪ ਭਰਨ ਦੀ ਬਜਾਏ ਗੈਪ ਵੱਧਦੇ ਜਾਂਦੇ ਜਦੋਂ ਉਦੋਂ ਕੰਮ ਖਰਾਬ ਹੁੰਦਾ। ਉਮੀਦ ਕਰਦਾ ਇਹਦਾ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਈਮੇਲ ਕਰ ਸਕਦੇ ਹੋ jaggi@justbroadcasting.com, jaffrinfo@justbroadcasting.com, facebook twitter ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ 209-450-3328 ਕਿਤੇ ਵੀ ਸੰਪਰਕ ਕਰ ਸਕਦੇ ਹੋ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ।